सत श्री अकाल जी एंड जिंदगी जिंदाबाद। मैनू लगता है ये जिंदगी जिंदाबाद तो थानू एटलीस्ट ये पता लग गया होना कि अज मैं कितने पहुंची हुई हाँ तो किहड़े साडे अज दे गैसट होणगे। जी हाँ, मॉर्निंग शो दे विच अज दे जिहड़े गैसट ने साडे बहुत ही अहम गैसट ने जिन्हां दे नाल मैनू लगता तुसीं सारे हमेशा रूबरू हुंदे ही रहिंदे हो। सरी दे विच होर थावां दे उत्ते काफ़ी ज़्यादा इन्हां दा नाम भी चलता, मैं उन्हां बारे थानू दस्सांगी जरूर। सब तो पहला तो यह दस दिए कि साडा इस लोकेशन दे उत्ते पहुंचण दा जिहड़ा मकसद है कि है दरअसल सुखी बाट मोटर्स की 43वीं एनीवर्सरी है जिहड़ी कि उन्हां वल्लों सैलीब्रेट की जा रही है। हर साल की तरह इस साल भी उन्होंने वालों सारे दे लई इनाम भी रखे गए ने और नो डाउट असीं सारे जानते हैं कि सुखी बाट मोटर्स ने कितना ज़्यादा वधिया अपना नाम भी कमाया है ते अपनी इस तरीके की रैपूटेशन पैदा की हुई है कि सारे अज भी उन्होंने नाल काफ़ी समय तो जड़े ने वो जुड़े हुए हैं। इस सक्सैस के पिछे का राज की है? नो डाउट जो कोई कंपनी चल रही होंगी है काफ़ी ज़्यादा उन्हों का नाम हों तो वो पिछे की सक्सैस जी स्टोरी होंगी है काफ़ी दिलचस्प भी होंगी है तो वह बड़े तरह के उतार चढ़ा होंगे ने। इन्हां संबंधी ही अज गलबात करांगे। सुखी बाट मोटर्स से असीं पहुँचे हुए हाँ। सुखी बाट जी इस वेले साडे नाल मौजूद ने, उन्हां नाल इस संबंधी गलबात करांगे। सुखी जी बहुत ही सब तो पहला तो वधाइयां ते बहुत इंपॉर्टेंट दिन है तुहाडे वास्ते, 43वीं जिहड़ी एनीवर्सरी आ चुकी है। मैनू लगता जिन्ने सालों तो असीं भी तुहाडे नाल रूबरू हुंदे आ रहे हां, लाइव शो करते आ रहे हैं तो हर वारी हर दिन थोड़े ना मिलना एक नवी जिंदा दिली साडे अंदर भी पैदा कर दिंदा है। थैंक यू शहरी, पहला तो चैनल पंजाबी दे सारे दर्शकों नूं मेरे वालों मेरे सारे स्टाफ वालों जी आया वेलकम तो सारे का असं धन्यवाद भी करते हैं। ये शहरी जो 43rd एनीवर्सरी की आप गल कर जा रहे हैं ये वैसे ठीक है साड़िया कोशिशां ने पर ये सारा अपने समाज की देन है। सो आप जिते उपर वाले का वाहगुरु जी का अल्लाह तला का भगवान जी का जिन्होंने भी आप मनीए वह धन्यवाद करते हैं तो नाल दी नाल अपने समाज में मैं सल्यूट करदा मैं। थैंक यू वेरी मच फॉर एवरीबडी जी। जी सुखी जी 43वां साल कोई छोटी गल नहीं हैगी और पिछले 43 सालों तो एक तो तू तुहाडे अंदर की जिहड़ी जिंदा दिली वो तो हैगी है नाल दी नाल कंपनी नूं रन करना और इस कंपनी नूं सक्सैस दे उत्ते पहुँचाना नो डाउट ये पिछे बहुत सारे उतार चढ़ाव भी थोनों भी देखने पे होंगे। सो इस सक्सैस स्टोरी की ही अज असी गल करन जा रहे हैं। थोनों किवें दा लग रहा 43 सालों बाद अज सुखी बाट जी अपने आप नूं ते अपनी कंपनी नूं कित्थे देखदे ने? बिल्कुल शहरी जी, पहला तो आप 43 साल पिछे चल जाने नवे नवे कैनेडा आए डामाडोल जिंदगी जी डोंट नो व्हाट टू डू इधर कार फार्म च कम कर टैक्सी चला कई कुछ ही कर ते एक दिन मन ने चाहिया भई एक मंगमी टाई ला के एक डीलरशिप ते एक सेल्स परसन दी जॉब ले अप्लाई करन चले गए जी। उपर वाले दा शुक्र गुजार है कि उन्होंने इमीजिएटली मैनू ऑन द स्पॉट हर कर लिया। वो कहिंदे भई अज भी कम करके घर नूं जायो। सो उदों तो लै के मेरी कोशिश रही है मैं अपने आप कॉन्फिडेंस पैदा किया क्यों जिहड़े समाज के जो तुम विचरते हो या कुछ बिजनेस लीकना चाहते हो बड़ा कुछ वो शहरी जी होंगे है जिते सानू फाइनैशियल इशूज़ होंगे ने कल कामयाब होवे या ना होवे वो बड़े इशू होंगे ने वो उत्तों की जो तुम नवे नवे कैनेडा आए हो क्यों मैंने 2 साल आए थे हुए से आए नू उदों सो वो जिहड़ा बहुत बड़ा जिहड़ा चैलेंज सी तो उहदे विच जिहड़ा सब तो ज़्यादा शुरुआत दे विच मेरा मेरे काम आया वो सी मेरा परसनल कॉन्फिडेंस जी। ते मैं हुण भी बहुत सारे नवे बिजनेस अदारे ने मेरे बहुत सारे फ्रेंड्स ने वो अक्सर मेरे नाल गल्लां बातां करदे रहिंदे ने ते मैं उन्हां नूं भी यही गल कहिंदा हुन्ना पहलां अपने आप नूं प्यार करो ते अपने आप च कॉन्फिडेंस पाओ जी। जो भी करन जा रहे हो उच्च विश्वास करो कि तुसी यही करना कि दो बेड़ियां च पैर रखन वाले कदी भी दुए किनारे नहीं रन जाते। सो जो भी करना फुल फोकस होके करो उच्च कॉन्फिडेंस होके करो ते बाकी जिहड़ा वाहिगुरु दे नाल जां तुसीं हार्ड कम करदे आ ते नैचुरली आ ओह कम वधिया ही होएगा जी। बिल्कुल सुखी जी, यही बहुत ज़्यादा इंपॉर्टेंट चीज़ होंदी है कॉन्फिडेंस। जे तुहाडे अंदर हिम्मत है, हौसला है, कॉन्फिडेंस है तां ही शायद तुसीं उस मुकाम ते पहुँच सकदे जिथे अज असीं सुखी बाट नूं देख रहे हां। सुखी बाट जी एक बहुत वड्डी एग्जाम्पल भी है साडे वर्गे वी जदों इत्थे कैनेडा आउंदे ने ते ਤੁਹਾਡੇ ਵਰਗਿਆਂ ਦੀ ਜਦੋਂ ਸਕਸੈਸ ਸਟੋਰੀ ਪਹਿਲਾਂ ਹੀ ਸਾਡੇ ਤੱਕ ਪਹੁੰਚੀਆਂ ਹੁੰਦੀਆਂ ਨੇ ਤਾਂ ਸਾਨੂੰ ਵੀ ਬੜਾ ਹੌਸਲਾ ਮਿਲ ਜਾਂਦਾ ਹੈ ਕਿ ਕੈਨੇਡਾ ਦੇ ਵਿੱਚ ਗਏ ਪਹਿਲੀ ਵਾਰੀ ਮੁਸ਼ਕਲਾਂ ਆਉਣੀਆਂ ਪਰ ਜੇ ਅਸੀਂ ਵੀ ਹਿੰਮਤ ਹੌਸਲਾ ਰੱਖਾਂਗੇ ਤਾਂ ਐਟਲੀਸਟ ਅਸੀਂ ਵੀ ਅੱਜ ਇਸ ਮੁਕਾਮ ਤੱਕ ਤੁਹਾਡੇ ਵਾਲੇ ਮੁਕਾਮ ਤੱਕ ਐਟਲੀਸਟ ਪਹੁੰਚ ਸਕਦੇ ਹਾਂ। ਹਾਂ ਬਿਲਕੁਲ ਜੀ ਬਿਲਕੁਲ, ਕਿਉਂ ਨੈਚੁਰਲੀ ਆ ਸ਼ਰੀ ਜੀ ਤੁਸੀਂ ਵੀ ਆਏ ਹੋ, ਮੈਂ ਵੀ ਇੱਕ ਦਿਨ ਨਵਾਂ ਆਇਆ ਸੀ, ਬੜੀ ਘਾਲਣਾ ਕਰਨੀ ਪੈਂਦੀ ਪਰ ਦੂਏ ਪਾਸੇ ਇਹ ਵੀ ਆ ਵੀ ਕੁਛ ਵਧੀਆ ਪਾਉਣ ਲਈ
सख्त मेहनत की लोड़ है। सो घबराने की नहीं लोड़ जिन्हें अपने बहुत सारे दर्शक शायद नवे आए होंगे। मैं हर एक ना वादा ही एक तरह करदा भी पांच साल टिक के कॉन्फिडेंस रह के अपने आप नूं प्यार करके हस खेल के बाजा बजा के जिन्हों कहिंदे हुंदे आ वो दिन कट लो तुसीं बड़ियां बुलंदियां ते पहुंचोगे। कैनेडा फुल विद अपॉर्चुनिटीज, कैनेडा दे विच अपॉर्चुनिटीज बहुत ने जे साडे च हिम्मत है ते। जी जी सुख जी, प्रोडक्ट्स की गल करते हैं, तुसीं इन्ने सालों तो सर्व कर रहे हो कम्यूनिटी नूं, ना सिर्फ सोशल वर्क थोड़ा वो साफ तौर दे उत्ते दिखदा ही है, इंडिया दे विच अज भी तुसीं जाणदे हो बहुत सारी मदद करते हो सारिआं दी, कैनेडा दे विच जिन्हां नूं लोड़ हुंदी आ उहनां दी मदद करते हो, और स्पैशली कंपनी एक बहुत वड्डी जिहड़ी आ उह रन कर रहे हो, हुण अजिहे दे विच एक प्रोडक्ट जिहड़ी आ लोकां दी एक बड़ी सारी तुहाडे उत्तों कह सकदे आ वी उम्मीदां बन जांदियां ने, बेस्ट टू बेस्ट जिहड़ी है ਉਹ ਪ੍ਰੋਡਕਟ ਉਹਨਾਂ ਨੂੰ ਮਿਲਣ। ਸੋ ਇੰਨੇ ਸਮੇਂ ਦੇ ਵਿੱਚ ਪ੍ਰੋਡਕਟਸ ਦੇ ਵਿੱਚ ਕਿਵੇਂ ਕਿਵੇਂ ਦੇ ਤੁਹਾਡੇ ਜਿਹੜੇ ਨੇ ਉਹ ਚੇਂਜਿਸ ਆਏ, ਔਰ ਕਿੱਥੋਂ ਤੱਕ ਜਿਹੜੇ ਅੱਜ 2022 ਚੜ ਗਿਆ, 2022 ਦੇ ਵਿੱਚ ਅਸੀਂ ਕਿਵੇਂ ਦੇ ਨਵੇਂ ਨਵੇਂ ਪ੍ਰੋਡਕਟਸ ਬਾਰੇ ਜਿਹੜਾ ਉਹ ਤੁਹਾਡੇ ਤੋਂ ਜਾਣ ਸਕਦੇ ਹਾਂ? ਹਾਂ ਬਿਲਕੁਲ ਸ਼ੇਰੀ, ਜਿਹੜਾ ਪ੍ਰੋਡਕਟ ਦੀ ਜਦੋਂ ਆਪਾਂ ਗੱਲ ਆਉਂਦੀ ਹੈ ਨਾ, ਕਾਰਾਂ ਵੇਚ ਲਈਏ, ਹਾਂਜੀ ਕੋਈ ਸਰਵਿਸ ਵੇਚ ਲਈਏ, ਜਲੰਧਰ ਫਗਵਾੜੇ ਲੁਧਿਆਣੇ ਫਰੂਟਾਂ ਦੀ ਰੇਹੜੀ ਲਾ ਲਈਏ, ਹਾਂਜੀ ਯਾਨੀ ਕਿ ਕੁਛ ਵੀ ਕਰ ਲਈਏ ਜਿੱਥੇ ਤੁਹਾਡੀ 'ਚ ਕੌਨਫੀਡੈਂਸ ਹੋਣਾ ਤੁਹਾਡਾ ਪ੍ਰੋਡਕਟ ਦਾ ਹੋਣਾ, ਔਰ ਪ੍ਰੋਡਕਟ ਨੂੰ ਵਧੀਆ ਸਾਫ਼ ਸੁਥਰੇ ਤਰੀਕੇ ਨਾਲ ਉਹਨੂੰ ਪ੍ਰਜੈਂਟ ਕਰਨਾ, ਜਾਂ ਉਹ ਪ੍ਰੋਡਕਟ ਜਿਹਤੇ ਤੁਸੀਂ ਖੁਦ ਮਾਣ ਕਰਦੇ ਹੋਵੋ, ਰਾਈਟ? ਉਹ ਪ੍ਰੋਡਕਟ ਜਿਹੜਾ ਵੇਚਣ ਵਾਲਾ ਕੋਈ ਵੀ ਜਿਹੜਾ ਮਰਚੈਂਟ ਹੈ ਨਾ, ਉਹਨੂੰ ਕਦੀ ਵੀ ਲਾਈਫ ਦੇ ਵਿੱਚ ਘਾਟਾ ਨਹੀਂ ਹੋਏਗਾ, ਕਿਉਂ ਉਹ ਖੁਦ ਉਹਦੇ ਨਾਲ ਜੁੜਿਆ ਹੋਇਆ। ਅਤੇ ਜਿਹੜਾ ਸਾਡਾ ਪ੍ਰੋਡਕਟ ਆ ਉਹਦੇ ਵਿੱਚ ਬਹੁਤ ਸਾਵਧਾਨੀ ਦੀ ਲੋੜ ਹੈ। ਵਹੀਕਲਸ ਨੇ, ਮਸ਼ੀਨਰੀ ਹੈ ਜੀ, ਇਹਦਾ ਦੇਖੋ ਕਿੰਨੇ ਪੁਰਜੇ ਨੇ, ਇਹਦੇ ਵਿੱਚ ਕਿੱਦਾਂ ਬਣੀ ਹੋਈ ਹੈ, ਅਤੇ ਜਿਹੜਾ ਲੈਣ ਵਾਲਾ ਆ ਉਹਨੂੰ ਇੱਕ ਚੀਜ਼ ਦੀਦੀ ਹੈ, ਉਹਨੂੰ ਇੱਕ ਚੀਜ਼ 'ਤੇ ਵਿਸ਼ਵਾਸ ਹੋਣਾ ਵੀ ਮੈਂ ਸੁੱਖੀਵਾਰ ਮੋਟਰ ਤੋਂ ਗੱਡੀ ਲੈਣ ਲੱਗਾ, ਉਹਦੀ ਕੋਈ ਜ਼ਿੰਮੇਵਾਰੀ ਨਹੀਂ ਉਹ ਗੱਡੀ ਪ੍ਰਤੀ। ਓਕੇ ਜੀ, ਕਿਉਂ ਥੱਬਾ ਸਾਰਾ 20-30-40-50 ਕਿੰਨਾ, ਹੁਣ ਤਾਂ ਬੜੀਆਂ ਮਹਿੰਗੀਆਂ ਹੋ ਗਈਆਂ ਗੱਡੀਆਂ, ਇੰਨਾ ਸਾਰਾ ਪੈਸਾ ਉਹ ਦੇ ਰਿਹਾ ਤੁਹਾਨੂੰ। ਇਹ ਜਿਹੜੀ ਕਿਸੇ ਵੀ ਡੀਲਰਸ਼ਿਪ ਦੀ ਬਹੁਤ ਮੇਜਰ ਰਿਸਪੋਂਸੀਬਿਲਟੀ ਹੁੰਦੀ ਹੈ, ਹੋਣੀ ਚਾਹੀਦੀ ਹੈ, ਜਿਹਦੇ ਨਾਲ ਗੱਡੀ ਲੈਣ ਵਾਲੇ ਦੀ ਰਾਤ ਨੂੰ ਨੀਂਦ ਨਾ ਖਰਾਬ ਹੋਵੇ। ਫਿਰ ਉਹ ਲੈ ਕੇ ਵੀ ਉਹਨੂੰ ਘਰ ਜਾ ਕੇ ਵੀ ਉਹਨੂੰ ਟਾਈਮ ਦਿੱਤਾ ਜਾਵੇ ਭਈ ਵਾਕਿਆ ਹੀ ਇਜ਼ ਹੈਪੀ ਔਰ ਸ਼ੀ ਇਜ਼ ਹੈਪੀ ਵਿਦ ਦੈਟ ਪ੍ਰੋਡਕਟ। ਸੁੱਖੀਵਾਨ ਮੋਟਰ ਨੇ 43 ਸਾਲਾਂ ਦੇ ਵਿੱਚ ਕਦੀ ਐਕਸੀਡੈਂਟ ਵਾਲੀ ਗੱਡੀ ਨੇ ਵੇਚੀ, ਕਿਉਂ ਸਾਡਾ ਸਿਸਟਮ ਹੈ ਜਿਹੜੀ ਮਰਜ਼ੀ ਗੱਡੀ ਦੀ ਸਰਚ ਕਰ ਲਓ, ਜੇ ਕੋਈ ਗੱਡੀ ਐਕਸੀਡੈਂਟ ਹੋਇਆ ਉਹਦਾ ਰਿਕਾਰਡ ਆ ਜਾਂਦਾ। ਅਸੀਂ ਵੀ ਸਿੰਪਲ ਲੈਂਗੁਏਜ ਕਹੀਏ ਵੀ ਪ੍ਰਾਊਡ ਵਟ ਵੀ ਡੂ, ਗੱਡੀ ਆਉਂਦੀ ਆ ਕਿਤਿਓਂ ਵੀ ਸਾਨੂੰ ਗੱਡੀ ਮਿਲਦੀ ਆ, ਉਹਨੂੰ ਆਉਂਦੀ ਪਹਿਲਾਂ ਸਾਡੇ ਕੋਲ ਸਰਟੀਫਾਈਡ ਮਕੈਨਿਕਸ ਨੇ, ਰੈੱਡ ਸੀਲ ਮਕੈਨਿਕਸ ਨੇ, ਗੱਡੀ ਸਿੱਧੀ ਸ਼ੋਪ ਜਾਏਗੀ, ਉਹਦੀ ਕੰਪਲੀਟ ਸੇਫਟੀ ਇੰਸਪੈਕਸ਼ਨ, ਉਹਦੀ ਪੂਰੀ ਇੰਸਪੈਕਸ਼ਨ, ਉਹਨੂੰ ਗੱਡੀ ਨੂੰ ਜੋ ਕੁਛ ਚਾਹੀਦਾ ਉਹ ਕਰ ਦਿੱਤਾ ਜਾਂਦਾ, ਉਹਦੀ ਪੂਰੀ ਸਰਵਿਸ ਕਰ ਦਿੱਤੀ ਜਾਂਦੀ ਹੈ, ਆਇਲ ਚੇਂਜ ਵਗੈਰਾ, ਟਰਾਂਸਮਿਸ਼ਨ ਦਾ ਫਲੂਡ ਹੈਗਾ, ਬ੍ਰੇਕਸ ਨੇ ਜਾਂ ਜੋ ਵੀ ਹੈ, ਫਿਰ ਉਹਦੇ 'ਤੇ ਉਹ ਇੱਕ ਸਟਿੱਕਰ ਲਾ ਦਿੱਤਾ ਜਾਂਦਾ ਵੀ ਦਿਸ ਸੇਫਟੀ ਇਜ਼ ਡਨ ਔਨ ਇਟ। ਉਦੋਂ ਬਾਅਦ ਉਹ ਕਾਰ ਜਿਹੜੀ ਹੈ ਡਿਟੇਲ ਸ਼ੋਪ ਕੋਲ ਜਾਂਦੀ ਹੈ, ਉਹਨੂੰ ਸਟੀਮ ਕਲੀਨ, ਬੇਸ਼ੱਕ ਉਹ ਕਾਰ 2 ਸਾਲ ਪੁਰਾਣੀ ਹੈ ਪਰ ਮੈਂ ਮਤਲਬ ਗਰੰਟੀ ਕਰਦਾ ਵੀ ਉਹ ਕਾਰ ਜਦੋਂ ਡਿਟੇਲ ਡਿਪਾਰਟ 'ਚੋਂ ਨਿਕਲੂਗੀ ਉਹ ਇੱਕ ਸ਼ੋਰੂਮ 'ਚ ਗੱਡੀ ਖੜੀ ਜਿੱਦਾਂ ਉਸ ਸ਼ੇਪ 'ਚ ਆਏਗੀ। ਅਤੇ ਜਦੋਂ ਉਹ ਗੱਡੀ ਕੋਈ ਵੀ ਸਾਡਾ ਮੁਹੱਬਤੀ ਬੰਦਾ, ਸਾਡੇ ਕਸਟਮਰ ਜਿਹੜੇ ਲੈ ਕੇ ਘਰ ਜਾਂਦੇ ਨੇ, ਕਿਉਂ ਘਰ ਗਏ ਗੱਡੀ ਘਰ ਦੇ ਮੈਂਬਰਾਂ ਨੂੰ ਵੀ ਦੇਖਣੀ ਹੁੰਦੀ, ਤਾਂ ਉਹ ਅਕਸਰ ਉਹ ਪੁੱਛਣਗੇ ਵੀ ਇਟਸ ਬ੍ਰਾਂਡ ਨਿਊ ਜਾਂ ਇਹ 'ਤੇ ਕੁਛ ਮਾਲੇ ਚੱਲੀ ਹੈ। ਬੇਸ਼ੱਕ ਵੀ ਡੀਲਿੰਗ ਵਿਦ ਬੋਥ ਨਿਊ ਐਂਡ ਯੂਜ਼ਡ ਵਨ। ਸੋ ਜਿਹੜਾ ਉਹਦੇ ਵਿੱਚ ਐਕਸੀਡੈਂਟ ਨੇ ਗੱਡੀ ਦਾ ਹੋਣਾ ਚਾਹੀਦਾ। ਫਿਰ ਅੱਜ ਕੱਲ੍ਹ ਫਰੋਡ ਬੜਾ ਆ, ਬਿਲਕੁਲ ਬਿਲਕੁਲ, ਆਏ ਦਿਨ ਕੋਈ ਨਾ ਕੋਈ ਜਿਹੜੇ ਗਲਤ ਕੰਮ ਕਰਨ ਵਾਲੇ ਨੇ ਉਹ ਇੱਥੋਂ ਗੱਡੀ ਲਈ ਉੱਥੇ ਵੇਚਤੀ, ਉੱਥੋਂ ਵੇਚਤੀ, ਉੱਥੋਂ ਵੇਚਤੀ, ਰੀਸੈਂਟਲੀ ਇੱਕ ਕੇਸ ਆ ਮੇਰੀ ਨੌਲੇਜ ਆਇਆ। ਸੋ ਉਹਦੇ ਲਈ ਵੀ ਬਚਣ ਲਈ ਔਰ ਸਾਡੀ ਆਪਣੀ ਕੰਪਨੀ ਦੀ ਪ੍ਰੋਟੈਕਸ਼ਨ ਲਈ ਅਤੇ ਨਾਲ ਦੀ ਨਾਲ ਸਾਡੇ ਕੰਜ਼ਿਊਮਰ ਜਿਹੜੇ ਨੇ ਉਹਨਾਂ ਦੀ ਪ੍ਰੋਟੈਕਸ਼ਨ ਲਈ ਅਸੀਂ ਹਰ ਸਭ ਸੰਭਵ ਕੋਸ਼ਿਸ਼ ਕਰਦੇ ਹਾਂ ਕਿ ਸਾਨੂੰ ਗਾਹ ਲੰਮੇ ਸਮੇਂ ਦੇ ਵਿੱਚ ਮੇਰੇ ਗਾਹਕ ਨੂੰ ਕੋਈ ਮੁਸ਼ਕਲ ਨਾ ਆਵੇ। ਜਾਂ ਸਿੰਪਲ ਲੈਂਗੁਏਜ ਛੋਟੇ ਹੁੰਦੇ ਮੈਂ ਸੁਣਦੇ ਹੁੰਦੇ ਸੀ, ਗਾਹਕ ਤੇ ਰੱਬ ਦਾ ਰੂਪ ਹੁੰਦੇ ਨੇ। ਬਿਲਕੁਲ ਬਿਲਕੁਲ ਜੀ ਜੀ ਜੀ। ਸੁਖੀ ਜੀ, ਹੁਣ ਅਜਿਹੇ ਦੇ ਵਿੱਚ ਤੁਸੀਂ ਪ੍ਰੋਡਕਟ ਦੀ ਗੱਲ ਕੀਤੀ ਹੈ ਵੀ ਬੈਸਟ ਟੂ ਬੈਸਟ ਜਿਹੜਾ ਵੀ ਹੋ ਸਕਦਾ ਤੁਸੀਂ, ਤੁਹਾਡੀ ਕੰਪਨੀ ਕੋਸ਼ਿਸ਼ ਕਰਦੀ ਹੈ ਪ੍ਰੋਡਕਟ ਜਿਹੜਾ ਉਹ ਕਿਸੇ ਵੀ ਕਸਟਮਰ ਤੱਕ ਪਹੁੰਚਾਏ। ਅਜਿਹੇ ਦੇ ਵਿੱਚ ਕੰਪੀਟੀਸ਼ਨ ਦੀ ਗੱਲ ਕਰ ਰਹੇ ਹਾਂ, ਹੁਣ ਅਸੀਂ ਇੱਥੋਂ ਦੀ ਮਾਰਕੀਟ ਦੀ ਗੱਲ ਕਰੀਏ ਤਾਂ ਕੰਪੀਟੀਸ਼ਨ ਵੀ ਬਹੁਤ ਜ਼ਿਆਦਾ ਆ ਰਿਹਾ। ਹਾਂਜੀ ਹਾਂਜੀ, ਸੁਖੀ ਬਾਟ ਨੂੰ ਲੱਗਦਾ ਹੈ ਵੀ ਕੰਪੀਟੀਸ਼ਨ ਜਿਹੜਾ ਉਹ ਤੁਹਾਡੇ ਵਾਸਤੇ ਕਿੰਨਾ ਕੁ ਹਾਰਡ ਹੈ, ਜਾਂ ਆਪਣੇ ਕੰਪੀਟੀਟਰ ਕਿਸੇ ਨੂੰ ਮੰਨਦੇ ਹੋ?
देखो पुत्र एक तो मैं बहुत मैं माण की एक गल है कि 43 साल का सफ़र बड़ा लंबा मेरे को बड़े स्टाफ आए नवे आए सिख गए इस वे मेरे मेरा ख्याल लोअर मेनलैंड कोई 300 तो 350 लोग ने जेडे सुखी वाट की देन ने कारा दे बिजनेस उन्होंने ट्रेन किया। हाँ उन्हें अपने भले उन्हें भी गांह बदना उन्हें अपन बॉडी शॉप्स खोल लिया अपन रिपेयर शॉप्स खोल लिया अपन डीलरशिप्स खोल लिया। आई एम वेरी वेरी हैप्पी फॉर दैम। सो ये जरा सिस्टमैटिकली जो असी चलते हाँ कंपटीशन नंबर वन आई नो मैनू कहना चाहिए ज मेरा कोई कंपटीशन नहीं है क्यों मेरा तो सिर्फ अपने कस्टमर को खुश रखने का एको एक इरादा है। तो जे एक मिनट लिए कंपीटिशन मन भी जा लिया जाए तो हेल्थी कंपीटिशन जरा हेल्थी जोड़ा कंपीटिशन है ना दैट मेक यू मच स्ट्रोंगर क्यों तुसी सदा ही कोशिश करोगे कि तुसी वधिया तो वधिया कर पाओ जो अगला होर थोड़े कंपीटिशन वाले नहीं कर पा रहे तुसी वो करके देने की कोशिश करोगे। सो दैट इज वेरी गुड फॉर द बिजनेस एक्चुअली व्हेन यू हैव अ कंपीटिशन। जी किसी भी कंपनी की जी कहते हैं रीढ़ की हड्डी होंगी है वह होंगी है स्टाफ। जी स्टाफ के उत्ते बहुत सारिया चीज़ा डिपेंड कर दें। सो कि भाट जी तुम अपना तजुर्बा दस रहे थे मैनू 43 साल का जो थोड़ा अपना रहा पिछला जो तजुर्बा से जो शुरुआत की तो भी तरह तरह के जो मालिकों के नाल काम करना पाया जेडे कि इंप्लॉइज तो किमें काम लेंदे दसिया भी उदों तो बिठा लेंगे भी आह काम कंप्लीट करके जाना तो जाना भी पैंता है ना। हाँ सो नो डाउट समा तो बहुत ज़्यादा बदल गया। सो इस तजुर्बे के जो तुम कंपनी रन कर रहे हो थोड़ा भी बहुत सारा स्टाफ है जो थोड़े पर डिपेंडेड है और एक मालिक जो स्टाफ डिपेंड हों तो उस बहुत सारिया चीज़ा आदि ने। मैं इतने कोविड समय से भी गल करा कोविड समय के बहुत सारिया कंपनियां जिहड़ियां रन कर रही उन्होंने स्टाफ बहुत खज्जल हुए बड़िया मुश्किल आई बड़िया कंप्लेट्स आई स्टाफ दी कंपनियां ने साथ छड़ दिता खड़े पैरी हाथ छड़ दिता इंपलॉइज का। सो जिहे दे विच तुहाडा अपना तुहाडे कंपनी के भी इंपलॉय ने उन्हां वास्ते स्टाफ बारे तुसीं की कहना चाहोगे तुसीं उन्हां दी बांह किवें फड़ी रखी ते किवें उस सफर दौरान किन्ने किन्ने साल पुराने तुहाडे नाल इंपलॉय जुड़े हुए ने। बिल्कुल शेरी जिहड़ा ना वैसे असी मेरे कॉन्फिडेंस की गल की उपर वाले दियाँ ब्लैसिंग की गल की आप कम्यूनिटी की गल की पर जिहड़ा स्टाफ है इज अ की फैक्टर अज सुखी वाट फिर अपनी जगह पर बहुत वधिया अब्बल दर्जे का बिजनेस कर रहा बिकॉज अ स्टाफ क्यों स्टाफ का जिहड़ा हुंदा कहना इत्थे आप कहीए ਭਈ ਸਟਾਫ ਹੀ ਹੁੰਦਾ ਜਿਹੜਾ ਕਿਸੇ ਕੰਪਨੀ ਨੂੰ ਖੜਾ ਕਰ ਸਕਦਾ ਜਾਂ ਕਿਸੇ ਕੰਪਨੀ ਨੂੰ ਸੈੱਟ ਸਕਦਾ। ਬਿਲਕੁਲ ਹਾਂਜੀ ਮੈਂ ਇਹ ਫੈਮਿਲੀ ਬਿਜ਼ਨਸ ਹੈ ਮੇਰੇ ਬੱਚੇ ਇੱਥੇ ਇਨਵੋਲਵ ਨੇ ਇਹ ਸਾਰੇ ਦੇ ਸਾਰੇ ਸਟਾਫ ਨੂੰ ਮੈਂ ਕਦੀ ਆਪਣੇ ਫੈਮਿਲੀ ਮੈਂਬਰ ਤੋਂ ਘੱਟ ਨਹੀਂ ਕਦੀ ਸਮਝਿਆ। ਇਹਨਾਂ ਦਾ ਦੁੱਖ ਸੁੱਖ ਸੁਣਨਾ ਸਾਡਾ ਫਰਜ਼ ਹੈ ਇਹਨਾਂ ਨੂੰ ਟਾਈਮ ਟਾਈਮ 'ਤੇ ਟ੍ਰੇਨਿੰਗ ਦੇਣੀ ਸਾਡਾ ਫਰਜ਼ ਹੈ ਇਹਨਾਂ ਦੇ ਵਿੱਚ ਮੁਹੱਬਤ ਪਾਉਣੀ ਔਰ ਮੁਹੱਬਤੀ ਬੋਲ ਬੋਲਣੇ ਉਹ ਸਾਡਾ ਕੰਮ ਹੈ। ਤੇ ਮੈਂ ਤੁਹਾਡੇ ਨਾਲ ਵੈਸੇ ਇਹ ਵੀ ਸ਼ੇਅਰ ਕਰਾਂਗਾ ਫਿਰ ਇਹਨਾਂ ਦਾ ਫਿਊਚਰ ਹੈ। ਬਿਲਕੁਲ ਬਿਲਕੁਲ ਜੇ ਕਹੀਏ ਹੁਣ ਮੇਰੇ ਕੋਲ 28 ਸਾਲ 31 ਸਾਲ 32 ਸਾਲ 34 ਸਾਲ ਵਾਲੇ ਵੀ ਲੋਕ ਨੇ ਜਿਹੜੇ ਮੇਰੇ ਕੋਲ 34 ਸਾਲ ਦੇ ਕੰਮ ਕਰਦੇ ਨੇ। ਓਕੇ ਕਾਰਨ ਉਹ ਉਹਨਾਂ ਨੂੰ ਇਹ ਨਹੀਂ ਆ ਵੀ ਸਾਡਾ ਆ ਜਾਂ ਕਿ ਵਾਟ ਸਾਹਿਬ ਦਾ ਹੈ ਉਹ ਸਦਾ ਕਹਿੰਦੇ ਸਾਡਾ ਬਿਜ਼ਨਸ ਹੈ। ਸੋ ਉਹਦਾ ਜਿਹੜਾ ਇਹਨਾਂ ਨੂੰ ਮੁਹੱਬਤ ਦੇਣੀ ਔਰ ਇਹਨਾਂ ਦੇ ਫਿਊਚਰ ਲਈ ਜਿਹੜੀਆਂ ਸਾਡੀਆਂ ਜੀਵਨ ਦੇ ਵਿੱਚ ਸਾਡੀ ਤਰੱਕੀ ਕਰਨ ਵਾਲੀ ਪੌੜੀ ਹੈ ਉਹਦੇ ਜਿਹੜੇ ਪੌਦੇ ਨੇ ਉਹਨਾਂ 'ਤੇ ਵੀ ਤਾਂ ਨੂੰ ਇਹਨਾਂ ਨੂੰ ਚੜ੍ਹਾਉਣਾ ਸਾਡਾ ਕੰਮ ਹੈ। ਪਰ ਜੇ ਤੁਹਾਡੇ ਕੋਲ ਬੰਦਾ ਕੋਈ 5 ਸਾਲ ਦਾ ਕੰਮ ਕਰਦਾ ਨੈਚੁਰਲੀ ਉਹਦੀ ਪ੍ਰਮੋਸ਼ਨ ਬਣਦੀ ਬਣਦੀ ਜੇ ਉਹਨੂੰ ਪ੍ਰਮੋਸ਼ਨ ਨਾ ਦਿਓਗੇ ਤੁਸੀਂ ਚੌਕੇ ਬਾਹਰੋਂ ਕੋਈ ਲੈ ਆਉਂਗੇ ਡੋਂਟ ਮੇਕ ਸੈਂਸ। ਹਾਂ ਉਹਨੂੰ ਹੋ ਸਕਦਾ ਟ੍ਰੇਨਿੰਗ ਦੀ ਲੋੜ ਹੋਵੇ ਹੋ ਸਕਦਾ ਉਹਨੂੰ ਡਾਇਰੈਕਸ਼ਨ ਦੀ ਲੋੜ ਹੋਵੇ ਪਰ ਹੁਣ 5 ਸਾਲ ਤੁਹਾਡੇ ਨਾਲ ਗੁਜ਼ਾਰੇ ਨੇ ਫਿਰ ਵੇਜਸ ਫਿਰ ਬੈਨੀਫਿਟਸ। ਅੱਜ ਦੇ ਜ਼ਮਾਨੇ 'ਚ ਜੇ ਤੁਸੀਂ ਵਧੀਆ ਵੇਜਸ ਨਹੀਂ ਦਿੰਦੇ ਸਟਾਫ ਨਹੀਂ ਟਿਕੇਗਾ ਦੈਟ ਦਿਸ ਨੋ ਰਾਵਾਂ ਹੀ ਦੋ ਕੋਈ ਨਹੀਂ ਮੇਰਾ ਆਪਣਾ ਸਟਾਫ ਵੀ ਅੱਜ ਚੈਨਲ ਦੇਖੂਗਾ ਨਾ। ਸੋ ਇੱਕ ਇਹ ਗੱਲ ਹੋਈ ਦੂਸਰਾ ਜਿਹੜਾ ਦੁੱਖ ਦੇ ਵਿੱਚ ਜਾਂ ਲੋੜ ਵੇਲੇ ਕੋਈ ਖੜ੍ਹੇ ਉਹਨੂੰ ਆਪਾਂ ਕਦੀ ਨਹੀਂ ਭੁੱਲਦੇ। ਆਪਣੇ ਕੋਵਿਡ ਆਇਆ ਬੜਾ ਸੱਤਿਆਨਾਸ਼ ਬਿਜ਼ਨਸ ਦਾ ਹੋਇਆ ਔਰ ਸ਼ਹਿਰੀ ਜੀ ਇੱਕ ਵੇਲੇ ਸਾਡੇ 70% ਸਾਡਾ ਆਪਣਾ ਬਿਜ਼ਨਸ ਡਰੋਪ ਹੋਇਆ ਐਸ ਏ ਹਿਊਜ ਨੰਬਰ ਜਦੋਂ ਤੁਹਾਡੇ ਕੋਲ ਓਵਰਹੈਡਸ ਹੋਣ ਤੁਹਾਡੇ ਕੋਲ ਮਿਲੀਅਨਸ ਮਿਲੀਅਨ ਡਾਲਰ ਇੱਥੇ ਖੜ੍ਹੇ ਨੇ ਤੁਹਾਡਾ ਸਟਾਫ ਹੈ ਰੋਜ਼ ਬਿੱਲ 'ਤੇ ਆਉਂਦੇ ਨਾ ਰਾਈਟ ਮੇਰਾ ਸਟਾਫ ਕਹੇ ਵੀ ਅਸੀਂ ਵਿਹਲੇ ਬੈਠੇ ਇੱਥੇ ਕਰੀਏ ਕੀ ਮੈਂ ਕਿਸੇ ਨੂੰ ਘਰ ਨਹੀਂ ਭੇਜਿਆ
लास्ट 2 ईयर दे विच सुखी वाट मोटर ने किसी बंदे नू ले ऑफ नहीं किया, किसी बंदे नू घर नहीं बिठाया। क्यों? उन्हां दी जॉब दे सिर ते उन्हीं घर ले आ, वह रेंट दे रहे ने, वह फैमिली पा रहे ने, बच्चे पा रहे ने, एकदम चौके तुसीं लो जी साडा तां बिजनेस थल्ले चला गया, तुसीं जाओ घरां नू। राइट, असी एक बंदे नू गरंटीड असी एक बंदे नू घर नहीं बिठाया। एंड यू नो हाउ मच द स्टाफ अप्रीशिएट दैट। वो कहते साढ़े ना वार्ड साहब खड़े ने, उन्होंने ही तो सानू जीरो तो इतने तक लिया। अज थोड़ा जहा असी अपने बचत दे विचों अपनी कमाई चो थोड़ा जहा असी उन्होंने वाले पासे कर देंगे औखे वेले, कोई माड़ी गल नहीं। सो ये एक बहुत बड़ी होंगी आ। फिर उन्होंने ट्रेनिंग आप गल की कस्टमर सर्विस की, कस्टमर सैटिस्फैक्शन इंडेक्स जोड़े ने उन्होंने पूरा ट्रेन किया जाता है। और जिथे भी जोड़ा भी कोई बिजनेस हो, कहते नहीं जी जो मूलियां भी बेचनिया तो वह मूलियां बेचण का भी कोई हिसाब होना चाहिए। हाँ। स्टाफ उदा का होना चाहिए तो प्रोडक्ट की प्रेजेंटेशन उदा की होनी चाहिए। या सो भी आप कोशिश करते रहे। एक ना सुखी बार जी बड़ी चीज़ होंगी है और जी हर कंपनी होंगी जी बहुत पुरानी कंपनी रन कर रही। हाँ जी, जो तो नवी जनरेशन के इंपलॉयज न जुड़ते हैं तो तकरीबन उन्होंने तजुर्बे तो उन्होंने काम करने का जो तौर तरीका होंगे वो बिल्कुल ही अलग होंगे। तो उदो फिर किमें उन्होंने हैंडल करते हो या तुम उन्होंने वर्गे बन जाते हो? ऑफकोर्स वो थोड़े वर्गे नहीं बन सकते, पर की तुहानू उन्हां वर्गा बन के ही उन्हां दे नाल सारे काम नू देखना पैंदा? देखो शहरी जी, मैं हुण भी आपां लैंगली वाली ब्रांच खोलन हाँ। जा रहे हैं महीने दे विच विच, असीं नवां स्टाफ हायर कर रहे हैं। मेरी सारी लाइफ एक पॉलिसी रही है, कोई भी जॉब पैदा हुई ना मैं एक्सपीरियंस वाला बंदा कभी हायर नहीं किया। सदा ही यूथ, अज दी टेक्नोलॉजी दा मार, हाँ उन्हें वो काम नहीं आता बिल्कुल। हाँ। पर उदे को एजुकेशन है ते आज टेक्नोलॉजी आज दी टेक्नोलॉजी। हाँ, मैनू 3-4-5 महीने लगने हैं बिल्कुल बिल्कुल उदे च इन्वेस्ट करन। राइट, हाँ नेचुरली आ जे आज जो टेक्नोलॉजी आ जे उन्हां दी उंगलां च जादू नहीं, कंप्यूटर ते बह के कीबोर्ड ते बह के हाउ आई विल गेन। राइट, ते नाले जदों तुसीं एक यूथ नू नाल पहलां जोड़ लैंदे आ, उहनू बाद दे विच ट्रेन करदे, उहनां दी गुड वेजेस ने, तुसीं उहनां नू प्रमोशनल सिस्टम च रख्या होया, ते थोड़ी कंपनी दा फ्यूचर वधिया होएगा। जी बिल्कुल। राइट, सो आपां नू नैचुरली आ किसे नू ग्रोड नहीं करना चाहीदा, मगर जिन्ना असीं यूथ तों ज़्यादा लंबे समें लई उह साडे नाल जुड़ सकण ते जुड़दे वी ने। जी जिन्हों, हाँ जिहड़ी नाल दी तुसीं गल कही सी उन्हां नू चेंज करोगे कि तुसीं चेंज होवोगे, उन्हां नू भी चेंज होना पऊगा, मैनू भी चेंज होना पऊगा, आ जाके गल साडा सेट बनना हैगा। हां जी हां जी, वधिया ये चीज़ है क्योंकि जदों इतने बहुत ज़्यादा यंग जनरेशन आती है ना तो कई आई थिंक तजुर्बेकार मालकों तो थोड़ा डरते भी होंगे ने भी इन्हों इन्ना तजुर्बा साढ़े तौर तरीके पसंद नहीं करेंगे। तो जे तुम वाकई थोड़ा जहाँ तुम उन्होंने वगों बदलते हो, थोड़ा वो थोड़े वगों बदलते तो इट्स वेरी गुड। और वाकई कंपनी इससे कोई भी कंपनी कोई भी अदारा वो इस तरीके ही आई थिंक चल सकता है। अच्छा जी, वैसे ना जे जे स्टाफ थोड़ा कंफर्टेबल नहीं है वो तुम कसूरवार, बिल्कुल जो थोड़ा स्टाफ सू दिल की गल नहीं दस रहा, थोड़े नेड़े नहीं आ रहा। राइट, वो तुसी वो कर नहीं पाओगे जो तुसी करना चाहोगे। कई बार नवा स्टाफ आता खासकर इंडिया तो जो बच्चे आते जो हायर करी दो 2-4 दिन हरेक गल दे नाल सर जी सर जी, मैं कहो पुत्र बैठ इतने सर कोई नहीं तू सा धी पुत सुधी जी गल कर जी करनी है। वो अज जमाना बदल गया, वो जो पिछला जमाना सी ना मैं बॉस हाँ जी मेरी डोर खड़का के अंदर आओ फलाना करो जे करो मैं थोड़ा वैसे ओपनली टीवी ते गल शेयर करदा कोविड औखे दिन, पर सुखी वार्ड मोटर फिर भी नैगेटिव च नहीं, माइनस नहीं हुई जी, कोई पैसा लूज असी नहीं किया। जे थोड़े बने होणगे जां ना बने होणगे अलग गल है, पर जे काम है पिछले 2 साल सुखी वार्ड मोटर नूं बड़ा घाटा पै गया
ਘਾਟਾ ਕਿਉਂ ਪਿਆ ਕਿਉਂ ਨਹੀਂ ਪਿਆ ਸਟਾਫ ਸੀਗਾ ਮੈਂ ਖੁਦ ਨੌਲੇਜਬਲ ਆ ਮੇਰੀ ਸੋਸਾਇਟੀ ਚ ਬਣੀ ਆ ਇਹ ਸਾਰਾ ਕੁਝ ਜਦੋਂ ਹੀ ਜੋੜਦੇ ਆ ਦੂਸਰੇ ਪਾਸੇ ਇੱਕ ਫਾਈਨੈਂਸ ਦਾ ਹੋਰ ਇਹ ਚ ਪਹਿਲੂ ਆਉਂਦਾ ਆ ਜਿਹੜਾ ਮੇਨ ਆਪਾਂ ਡਿਸਕਸ ਕਰਨਾ ਚਾਹਾਂਗੇ ਉਹ ਆ ਜਦੋਂ ਜਿਹੜੇ ਕਾਰਾਂ ਦਾ ਬਿਜ਼ਨਸ ਇਹਦੇ ਵਿੱਚ ਬਹੁਤੀ ਵਾਰੀ ਜਿਹੜੇ ਸਾਡੇ ਕੰਜ਼ਿਊਮਰ ਆ ਜਾਂ ਬਹੁਤ ਡੀਲਰਸ ਨੇ ਉਹਨਾਂ ਨੂੰ ਇੱਕ ਗੱਲ ਦੀ ਘਾਟ ਰਹਿ ਜਾਂਦੀ ਹੈ ਉਹ ਜਿਹੜੇ ਉਹਨਾਂ ਦੇ ਫਾਈਨੈਂਸਿੰਗ ਸਪਲਾਇਰਾਂ 'ਤੇ ਉਹਨਾਂ ਨੂੰ ਡਿਪੈਂਡ ਹੋਣਾ ਪੈਂਦਾ ਅਤੇ ਮੈਂ ਇਹ ਗੱਲ ਅੱਜ ਤੋਂ 25 ਸਾਲ ਪਹਿਲਾਂ ਭਾਪ ਲਈ ਸੀ ਅਤੇ ਮੈਂ ਉਦੋਂ ਹੀ ਗ੍ਰੀਨ ਲਾਈਟ ਫਾਈਨੈਂਸਿੰਗ ਕੋਪਰੇਸ਼ਨ ਆਲਮੋਸਟ ਬਹੁਤ ਪੁਰਾਣੀ ਕੰਪਨੀ ਮੇਰੀ ਉਹਦਾ ਸ਼ੁਰੂਆਤ ਕੀਤਾ ਫਿਰ ਅਸੀਂ ਕੁਇਕ ਫਾਈਨੈਂਸ ਨੂੰ ਲਾਗੂ ਕੀਤਾ ਜਿਹੜੀ ਕਿ ਕਮਰਸ਼ੀਅਲ ਸਾਡੀਆਂ ਟਰੱਕ ਸੈਂਟਰ ਦੀਆਂ ਗੱਡੀਆਂ ਨੇ ਕਿਉਂ ਸਾਡੇ ਭਾਈਚਾਰੇ ਦੇ ਵਿੱਚ ਅਸੀਂ ਬੜੇ ਮਿਹਨਤੀ ਲੋਕ ਹਾਂ ਅਸੀਂ ਆਪਣੇ ਕੰਮਾਂ 'ਚ ਬਹੁਤ ਯਕੀਨ ਕਰਦੇ ਹਾਂ ਕਿਤੇ 2-3 ਸਾਲ ਲਾ ਲਈਏ ਅਸੀਂ ਵੀ ਮਾਣੇ ਓਪਨ ਬੇਸ਼ੱਕ ਉਹ ਕੰਸਟਰਕਸ਼ਨ ਦਾ ਬਿਜ਼ਨਸ ਹੈ ਬੇਸ਼ੱਕ ਉਹ ਟਾਈਲਾਂ ਇੰਸਟਾਲ ਕਰਨ ਦਾ ਹੈ ਬਿਜਲੀ ਦਾ ਹੈ ਕੰਸਟਰਕਸ਼ਨ ਦੇ ਵਿੱਚ ਅਸੀਂ ਬਹੁਤ ਹਾਂ ਸੋ ਉਹਦੇ ਲਈ ਜਿਹੜਾ ਫਾਈਨੈਂਸ ਕਰਨੀ ਇੱਕ ਬਹੁਤ ਵੱਡਾ ਚੈਲੇਂਜ ਹੈ ਸੈਲਫ ਬੀਂਗ ਸੈਲਫ ਇੰਪਲੋਈ ਫਿਰ ਕਈ ਵਾਰੀ ਕਿਸੇ ਕਾਰਨਾ ਕਰਕੇ ਕੋਵਿਡ ਕਰਕੇ ਮਾੜਾ ਮੋਟਾ ਜਿਹੜਾ ਕ੍ਰੈਡਿਟ ਆ ਉਹ ਥੋੜ੍ਹਾ ਅੱਗੜ ਪਿੱਛੜ ਹੋ ਜਾਂਦਾ ਕਿਤੇ ਹਾਂ ਕਿਤੇ ਇੰਡੀਆ ਗਿਆ ਮਹੀਨਾ ਵਾਧੂ ਲਾ ਲਿਆ ਬਹੁਤ ਸਾਡੇ ਕੇਸ ਇੱਦਾਂ ਹੁੰਦੇ ਨੇ ਤਾਂ ਉਹ ਜਿਹੜਾ ਉਹਨਾਂ ਦਾ ਹੱਲ ਸੀਗਾ ਉਹ ਮੈਂ ਇਹ ਚੀਜ਼ ਦੇ ਨਾਲ ਵੀ ਜੇ ਮੈਂ ਕਾਰਾਂ ਦੇ ਬਿਜ਼ਨਸ ਤਰੱਕੀ ਕਰਨੀ ਤਾਂ ਮੇਰੀ ਆਪਣੀ ਫਾਈਨੈਂਸਿੰਗ ਕੰਪਨੀ ਹੋਵੇ ਜਿਹੜੀ ਕਿ ਮਤਲਬ ਮੈਂ ਇਸ ਟੀ ਵੀ 'ਤੇ ਫਿਰ ਓਪਨਲੀ ਕਹਿ ਰਿਹਾ ਮੈਨੂੰ ਉਹ ਕਸਟਮਰ ਫੋਨ ਕਰੇ ਜੇ ਕਿਸੇ ਨੂੰ ਫਾਈਨੈਂਸ ਦੀ ਅੱਜ ਤਾਈਂ ਨਾ ਹੋਈ ਹੋਵੇ ਸੁੱਖੀ ਵਾਹ ਮੋਟਰ ਤੋਂ ਰਾਈਟ ਹੋ ਸਕਦਾ ਤੁਸੀਂ 50,000 ਦੀ ਗੱਡੀ ਲੈਣ ਆਏ ਪਰ ਅਸੀਂ ਤੁਹਾਨੂੰ ਦੇਖ ਦੱਸ ਕੇ ਕਿਹਾ ਵੀ ਭਾਈ 20,000 ਦਾ ਲੋਨ ਲੈ 20,000 ਲੋਨ ਤਾਂ ਸੁੱਖੀ ਵਾਹ ਮੋਟਰ 'ਤੇ ਗਰੰਟੀ ਹੈ ਗਰੰਟੀ ਆ ਤੁਹਾਡੇ ਕੋਲ ਜੋਬ ਹੈਗੀ ਆ ਜਾਂ ਨਹੀਂ ਆ ਕੱਲ੍ਹ ਇੰਡੀਆ ਤੋਂ ਆਏ ਹਾਂ ਮੈਨੂੰ ਉਹਨਾਂ ਕੋਲ ਦਿੱਕਤ ਨਹੀਂ ਹੈ ਕਿਉਂ ਅਸੀਂ 98% ਅਸੀਂ ਲੋਕ ਇੰਡੀਆ ਤੋਂ ਵਧੀਆ ਲਾਈਫ ਬਣਾਉਣ ਆ ਰਹੇ ਹਾਂ ਰਾਈਟ 1-2% ਮਾੜੇ ਨੇ ਉਹ ਤਾਂ ਜਿਹੜੇ ਕੈਨੇਡਾ 'ਚ ਪਹਿਲਾਂ ਰਹਿੰਦੇ ਉਹ ਵੀ ਮਾੜੇ ਨੇ ਕੋਈ ਨਵੀਂ ਗੱਲ ਨਹੀਂ ਚੱਲਦਾ ਰਹਿੰਦਾ ਸੋ ਜਿਹੜੀ ਫਾਈਨੈਂਸ ਦਾ ਹੋਣਾ ਨਾ ਅਸੀਂ ਪਰੂਫ ਆਫ ਇਨਕਮ ਮੰਗਦੇ ਹਾਂ ਰਾਈਟ ਬਹੁਤੀ ਵਾਰੀ ਤਾਂ ਪਿੰਡ ਦਾ ਜਾਂ ਸ਼ਹਿਰ ਦਾ ਨਾਂ ਲੈ ਕੇ ਵੀ ਪੁੱਛ ਕੇ ਵੀ ਪਰੂਫ ਕਰ ਦਈਦਾ ਰਾਈਟ ਸੋ ਇਹ ਸਾਡੇ ਲਈ ਬਹੁਤ ਸਾਡੇ ਲਈ ਵੀ ਫਾਇਦਾ ਅਤੇ ਸਾਡੇ ਜਿਹੜੇ ਕਲਾਇੰਟ ਨੇ ਉਹਨਾਂ ਲਈ ਵੀ ਫਾਇਦਾ ਕਿ ਜਦੋਂ ਤੁਸੀਂ ਆਉਂਦੇ ਹੋ ਜਦੋਂ ਉਹਨੀ ਗੱਡੀ ਕੋਲ ਪਿੱਕ ਕਰ ਲਈ ਹੈ ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਵੀ ਸਾਡੀ ਫਾਈਨੈਂਸ ਹੋ ਜਾਣੀ ਜਾਂ ਸਾਡੇ ਆਪਣੇ ਭਾਈਚਾਰੇ 'ਚ ਇੱਕ ਗੱਲ ਬਹੁਤ ਮਸ਼ਹੂਰ ਹੈ ਕਹਿੰਦੇ ਸੁੱਖੀ ਵਾਹ ਮੋਟਰ 'ਤੇ ਗਿਆ ਕੋਈ ਬੰਦਾ ਖਾਲੀ ਨਹੀਂ ਮੁੜਦਾ ਰਾਈਟ ਕਿਉਂ ਉਹਨਾਂ ਕੋਲ ਪ੍ਰੋਡਕਟ ਹੈ ਹੁਣ $10 million ਦੀ ਇਨਵੈਂਟੋਰੀ ਖੜੀ ਹੈ ਮੇਰੇ ਕੋਲ ਇਹ ਵਨ ਸਟਾਫ ਹੈ ਅਤੇ ਸਾਡਾ ਜਿਹੜਾ ਫਾਈਨੈਂਸ ਦਾ ਪੈਕੇਜ ਉਹ ਬੈਸਟ ਆ ਤੇ ਮੁੰਡੇ ਦਾ ਕਾਰਨ ਵੀ ਕੀ ਹੋ ਸਕਦਾ ਜੀ ਬਿਲਕੁਲ ਸੋ ਫੋਲੋ ਅਪ ਦੇ ਵਿੱਚ ਕੀ ਕੁਛ ਸੁਖੀ ਬਾਟ ਜੀ ਆ ਰਿਹਾ ਕਿਵੇਂ ਫੋਲੋ ਅਪ ਕਰਦੇ ਹੋ ਜਿਵੇਂ ਕਿ ਤੁਸੀਂ ਥੋੜਾ ਜਿਹਾ ਪ੍ਰੋਸੈਸ ਮੈਨੂੰ ਪਹਿਲਾਂ ਵੀ ਦੱਸਿਆ ਬਟ ਮੈਂ ਵਿਸਥਾਰ ਦੇ ਨਾਲ ਥੋੜਾ ਜਾਣਾ ਚਾਹਾਂਗੀ ਕਿ ਫਾਈਨੈਂਸ ਦੇ ਨਾਲ ਨਾਲ ਇੱਕ ਫੋਲੋ ਅਪ ਬੜਾ ਜ਼ਰੂਰੀ ਹੁੰਦਾ ਹਰ ਚੀਜ਼ ਦਾ ਸੋ ਹਾਂਜੀ ਸ਼ੈਰੀ ਜੀ ਉਹਦਾ ਜਿਹੜਾ ਵੈਸੇ ਮੇਰਾ ਆਪਣਾ ਇੱਕ ਮੰਨਣਾ ਹੈ ਵੀ ਜੇ ਅਸੀਂ ਬਿਜ਼ਨਸ ਕਰਨਾ ਜਾਂ ਮੇਰੇ ਬਿਜ਼ਨਸ ਦੀ ਗੱਲ ਕਰ ਲਓ ਜਾਂ ਸਾਡੇ ਬਹੁਤ ਸਾਰੇ ਬਿਜ਼ਨਸ ਅਦਾਰੇ ਇੰਟਰਵਿਊ ਦੇਖ ਵੀ ਰਹੇ ਹੋਣਗੇ ਜੇ ਤੁਹਾਡੇ ਕੋਲ ਫੋਲੋ ਅਪ ਸਿਸਟਮ ਵਧੀਆ ਨਹੀਂ ਤੁਸੀਂ ਕਾਮਯਾਬ ਨਹੀਂ ਸ਼ਹਿਰੀ ਆਈ ਮੇਰੇ ਕੋਲ ਗੱਡੀ ਲੈਣ ਪਰ ਗੱਡੀ ਤਾਂ ਲਈ ਨਹੀਂ ਉਹ ਚਲੇ ਗਿਆ ਕੀ ਅਸੀਂ ਉਹ ਕਿਤਾਬ ਉੱਥੇ ਹੀ ਬੰਦ ਕਰ ਦਿੰਦੇ ਹਾਂ ਨਹੀਂ ਹੋਣੀ ਨਹੀਂ ਚਾਹੀਦੀ ਟੈਕਨੋਲੋਜੀ ਦਾ ਯੁੱਗ ਆ ਸ਼ਹਿਰੀ ਕੋ ਈਮੇਲ ਆ ਸ਼ਹਿਰੀ ਕੋ ਸਮਾਰਟਫੋਨ ਆ ਡੂ ਵੀ ਪੁੱਟ ਇਨ ਅ ਸਿਸਟਮ ਗਰੰਟੀ ਤੁਹਾਨੂੰ ਥੈਂਕ ਯੂ ਵੈਰੀ ਮੱਚ ਫੋਰ ਵਿਜ਼ਿਟਿੰਗ ਸੁੱਖੀ ਵਾਹ ਮੋਟਰ ਹੁਣ ਤਾਂ ਅਸੀਂ ਨਵਾਂ ਕਰਤਾ ਵੀ ਜਿਹੜੀ ਵੀ ਲੈਂਗੁਏਜ ਵਾਲਾ ਬੰਦਾ ਜੇ ਪੰਜਾਬੀ 'ਚ ਉਹਨੂੰ ਪੰਜਾਬੀ 'ਚ ਉੱਠੀ ਜਾਊ ਇੰਗਲਿਸ਼ ਵਾਲੇ ਨੂੰ ਇੰਗਲਿਸ਼ 'ਚ ਜਾਊ ਟਗਾਲੋ ਲੈਂਗੁਏਜ ਸਾਡੇ ਕੋਲ ਫਿਲਪੀਨੇ ਬਹੁਤ ਆਉਂਦੇ ਉਹਨਾਂ ਨੂੰ ਉਹਨਾਂ ਦੀ ਲੈਂਗੁਏਜ ਥੈਂਕ ਯੂ ਵੈਰੀ ਮੱਚ ਫੋਰ ਵਿਜ਼ਿਟਿੰਗ ਸੁੱਖੀ ਵਾਹ ਮੋਟਰ ਹਰ ਹਾਲਤ ਫੋਲੋ ਅਪ ਫਿਰ ਤੁਸੀਂ ਸਾਡੇ ਨਾਲ ਬਿਜ਼ਨਸ ਕੀਤਾ ਹਾਂ ਨੈਚੁਰਲੀ ਆ ਅਸੀਂ ਤੁਹਾਨੂੰ ਬੜਾ ਤੁਸੀਂ ਸਾਨੂੰ ਪੈਸੇ ਦਿੱਤੇ ਅਸੀਂ ਸਾਡੀ ਕਮਾਈ ਆ ਅਸੀਂ ਉਹ ਸਿਸਟਮ 'ਚ ਤੁਹਾਨੂੰ ਥੈਂਕ ਯੂ ਤੁਸੀਂ ਸਾਡੇ ਨਾਲ ਬਿਜ਼ਨਸ ਕੀਤਾ ਫਿਰ ਤੁਹਾਡਾ ਬਰਥਡੇ ਸਿਸਟਮ 'ਚ ਆ ਜਾਣਾ ਕਾਰਡ ਤੁਹਾਨੂੰ ਆਉਣਾ ਹੀ ਆਉਣਾ ਬਿਜ਼ਨਸ ਹੈਪੀ ਬਰਥਡੇ ਫਿਰ ਹੈਪੀ ਲੋਹੜੀ ਹੋ ਗਈ ਹੈਪੀ ਵਿਸਾਖੀ ਹੋ ਗਈ ਮੈਰੀ ਕ੍ਰਿਸਮਿਸ ਹੋ ਗਈ ਹਾਂ ਪਰ ਇਹਦੇ ਵਿੱਚ ਜਿਹੜਾ ਡਾਟਾ ਹੁੰਦਾ ਨਾ ਅਸੀਂ ਸਾਡੇ ਕੋਲ ਹੈਗਾ ਮੇਰੇ ਕੋਲ ਤਕਰੀਬਨ 80-90,000 ਕਸਟਮਰ ਦਾ ਡਾਟਾ ਹੈ ਉਹ ਫੋਲੋ ਅਪ ਦੇ ਵਿੱਚ ਜਦੋਂ ਆਉਂਦਾ ਤਾਂ ਉਹ ਨੈਚੁਰਲੀ ਆ ਜਦੋਂ ਤੁਸੀਂ ਕਸਟਮਰ ਦੇ ਨਾਲ ਵੈਸੇ ਵੀ ਮੇਰੇ ਕਸਟਮਰ ਜਿਹੜੇ ਮੇਰਾ ਸਟਾਫ ਉਹਨਾਂ ਨੂੰ ਹਦਾਇਤਾਂ ਨੇ ਕਿ ਐਵਰੀ 3 ਮੰਥਸ
ਤੁਸੀਂ ਆਪਣੇ ਕਸਟਮਰ ਨੂੰ ਫੋਨ ਕਰਨਾ ਹੀ ਕਰਨਾ ਪਏ ਭਾਈ, ਦਿੱਕਤ ਨਹੀਂ ਕੋਈ, ਕਿਸੇ ਚੀਜ਼ ਨਾਲ ਐਨੀਥਿੰਗ ਵੀ ਕੈਨ ਡੂ ਫੋਰ ਯੂ ਰਾਈਟ। ਸੋ ਸਟੇ ਇਨ ਟੱਚ ਜਿਹੜਾ ਫੋਲੋ ਅਪ ਦਾ ਸਿਸਟਮ ਹੈ, ਜੇ ਕਿਸੇ ਬਿਜ਼ਨਸ ਕੋਲ ਪ੍ਰੋਪਰ ਫੋਲੋ ਅਪ ਨਹੀਂ ਹੈ ਉਹ ਲੰਮੇ ਸਮੇਂ ਲਈ ਕਾਮਯਾਬ ਨਹੀਂ ਹੋ ਸਕਦਾ, ਸ਼ੋਰਟ ਟਾਈਮ ਲਈ ਤਾਂ ਪੈਸੇ ਸ਼ਾਇਦ ਬਣਾ ਲੈਣਗੇ। ਸੋ ਆਈ ਐਮ ਪ੍ਰਾਊਡ ਵੀ ਹੈਵ ਵੈਰੀ ਗੁੱਡ ਸੋਫਟਵੇਅਰ ਐਂਡ ਜਿਹਦੀ ਵਰਤੋਂ ਕਰਕੇ ਅਸੀਂ ਆਪਣੇ ਕਸਟਮਰ ਨੂੰ ਕਦੀ ਵੀ ਨਹੀਂ ਭੁੱਲਦੇ। ਬਿਲਕੁਲ, ਸ਼ਾਇਦ ਇਹੀ ਸੁਖੀ ਬਾਰ ਜੀ ਤੁਹਾਡੇ ਜਿਹੜੇ ਬੋਲ ਹੈ, ਤੁਹਾਡੀ ਜਿਹੜੀ ਇੱਕ ਸਕਸੈਸ ਕੀ ਹੈ, ਜਿਸ ਤਰੀਕੇ ਨਾਲ ਤੁਸੀਂ ਐਕਸਪਲੇਨ ਕਰਦੇ ਹੋ, ਤੁਹਾਡਾ ਆਪਣਾ ਜਿਹੜਾ ਲੋਕਾਂ ਨੇ ਸਫ਼ਰ ਵੀ ਦੇਖਿਆ ਅਤੇ ਜਾਣਿਆ ਹੈਗਾ, ਉਹੀ ਇੱਕ ਬਹੁਤ ਵੱਡੀ ਚੀਜ਼ ਹੈ ਕਿ ਲੋਕਾਂ ਵੱਲੋਂ ਤੁਹਾਨੂੰ ਇੰਨਾ ਪਿਆਰ ਵੀ ਮਿਲਦਾ। ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕੀ ਹਾਂ ਵੀ ਨਾ ਸਿਰਫ ਇੱਥੇ ਬਲਕਿ ਇੰਡੀਆ ਦੇ ਵਿੱਚ ਅਤੇ ਹੋਰ ਤਮਾਮ ਥਾਵਾਂ ਦੇ ਉੱਤੇ ਜਿਹੜੇ ਲੋਕ ਬੈਠੇ ਨੇ ਉਹ ਸੁਖੀ ਬਾਟ ਨੂੰ ਬਹੁਤ ਪਸੰਦ ਕਰਦੇ ਨੇ, ਬਹੁਤ ਪਿਆਰ ਕਰਦੇ ਨੇ। ਤੁਸੀਂ ਅੱਜ 43ਵੀਂ ਐਨੀਵਰਸਰੀ ਜਿਹੜੀ ਹੈ ਸੁਖੀ ਬਾਟ ਮੋਟਰਸ ਦੀ ਜਿਹੜੀ ਆ ਮਨਾਈ ਜਾ ਰਹੀ ਹੈ, 43ਵੇਂ ਸਾਲਾਂ ਦਾ ਜਿਹੜਾ ਤਜਰਬਾ, ਅਤੇ ਆਈ ਥਿੰਕ ਜਦੋਂ ਤੁਹਾਨੂੰ ਵੀ 43ਵੇਂ ਸਾਲ 'ਚ ਤੁਸੀਂ ਹੁਣ ਐਂਟਰ ਕੀਤੇ ਹੋਗੇ ਨਾ ਐਨੀਵਰਸਰੀ ਮਨਾਉਣ ਜਾ ਰਹੇ ਹੋ, ਅਤੇ ਮੈਨੂੰ ਲੱਗਦਾ ਤੁਹਾਡੇ ਬੜੇ ਇਮੋਸ਼ਨਲ ਚੀਜ਼ਾਂ ਤੁਹਾਡੇ ਦੇ ਜ਼ਿਹਨ 'ਚ ਪੁਰਾਣੀਆਂ ਆ ਗਈਆਂ ਹੋਣੀਆਂ ਜਿਹਦੇ ਵਿੱਚ ਲੋਕਾਂ ਦਾ ਪਿਆਰ ਸਭ ਤੋਂ ਇੰਪੋਰਟੈਂਟ ਚੀਜ਼ ਹੈ। ਸੋ ਸੁਖੀ ਬਾਟ ਜੀ, ਉਹ ਪਿਆਰ ਦੀ ਸ਼ੁਰੂਆਤ ਅਤੇ ਅੱਜ 43ਵੀਂ ਐਨੀਵਰਸਰੀ ਮੌਕੇ ਉਹ ਕਿੱਥੋਂ ਤੱਕ ਪਹੁੰਚੀ ਹੋਈ ਹੈ, ਥੋੜ੍ਹਾ ਜਿਹਾ ਪਲੀਜ਼ ਉਹਦੇ ਬਾਰੇ ਐਕਸਪਲੇਨ ਕਰੋ। ਹਾਂਜੀ ਸ਼ੈਰੀ ਜੀ, ਵੈਸੇ ਮੈਂ ਤਾਂ ਪਹਿਲਾਂ ਵੀ ਅੱਜ ਵੀ ਬਹੁਤ ਸਾਰੇ ਮੀਡੀਆ ਅਦਾਰਿਆਂ 'ਤੇ ਗੱਲ ਹੋਈ ਆ, ਜੇ ਮੈਂ ਅੱਜ ਕਾਮਯਾਬ ਹਾਂ ਅਤੇ ਮੇਰੀ ਕਾਮਯਾਬੀ ਦਾ ਸਭ ਤੋਂ ਜਿਹੜਾ ਵਧੀਆ ਪੁਆਇੰਟ ਹੈ ਉਹ ਮੇਰੀ ਮੁਹੱਬਤ ਹੈ। ਮੈਂ ਸਿਰਫ ਮੁਹੱਬਤ ਇਸ ਕਰਕੇ ਨਹੀਂ ਕਰਦਾ ਕਿ ਮੇਰੇ ਨਾਲ ਬਿਜ਼ਨਸ ਕਰਦੇ ਨੇ, ਜੇ ਸਮਾਜ ਨੇ ਮੈਨੂੰ ਜਵਾਨ ਕੀਤਾ, ਜੇ ਸਮਾਜ ਨੇ ਇਸ ਮੁਕਾਮ 'ਤੇ ਮੈਨੂੰ ਲੈ ਕੇ ਆਉਂਦਾ, ਮੈਂ ਉਹਨਾਂ ਨੂੰ ਕਿੱਦਾਂ ਭੁੱਲ ਸਕਦਾ ਜਨਾਮੀਨ। ਸੋ ਮੇਰੀ ਹਰ ਸੰਭਵ ਕੋਸ਼ਿਸ਼ ਹੁੰਦੀ ਆ, ਜਿੱਥੇ ਅਸੀਂ ਬਿਜ਼ਨਸ ਕਰਦੇ ਹਾਂ, ਬੇਸ਼ੱਕ ਸਾਡੇ 5 ਬਿਜ਼ਨਸ ਅਦਾਰੇ ਨੇ ਕਾਫੀ ਆਲੇ ਦੁਆਲੇ ਖਿਲਾਰਾ ਹੈ, ਪਰ ਹਰ ਪਹਿਲੂ ਤੋਂ ਸਮਾਜ ਦੇ ਵਿੱਚ ਕਿਸੇ ਚੀਜ਼ ਦੀ ਲੋੜ ਹੈ, ਕਿਸੇ ਲੋੜਵੰਦ ਦੀ ਲੋੜ ਹੈ, ਜਿਹਦੇ ਵਿੱਚ ਬੜਾ ਕੁਛ ਆ ਜਾਂਦਾ। ਸਾਡੇ ਬੱਚੇ ਆਏ, ਸਟੂਡੈਂਟ ਆਏ ਨੇ, ਸਾਡੇ ਬਜ਼ੁਰਗ, ਇੱਥੇ ਕਈਆਂ ਘਰਾਂ ਦੀ ਬੇਇਤਫਾਕੀ ਹੋਈ ਹੋਈ ਆ, ਸਾਡੇ ਜਿਹੜੀ ਆ ਡੋਮੈਸਟਿਕ ਵਾਇਲੈਂਸ, ਹਸਬੈਂਡ ਵਾਈਫ ਦੇ ਬੜੇ ਲੜਾਈਆਂ ਹੋ ਜਾਂਦੀਆਂ, ਇਸ ਨੈਚੁਰਲ ਆ, ਸਾਰੇ ਪਾਸੇ ਹੋ ਰਿਹਾ। ਪਰ ਹੋਰ ਸਾਰੀਆਂ ਬਹੁਤ ਸਾਰੀਆਂ ਸੰਸਥਾਵਾਂ ਨੇ ਜਿਹੜੀਆਂ ਕੈਨੇਡਾ ਦੇ, ਮੈਂ ਕੈਨੇਡਾ ਦੀ ਗੱਲ ਕਰ ਰਿਹਾ, ਜਿਹਨਾਂ ਦੇ ਨਾਲ ਅਸੀਂ 12-13 ਸੰਸਥਾਵਾਂ ਨੇ ਜਿਹੜੀਆਂ ਐਨ ਜੀ ਓਜ਼ ਕੰਮ ਕਰਦੀਆਂ ਨੇ, ਉਹ ਬੜੇ ਵਧੀਆ ਲੈਵਲ 'ਤੇ ਕਰਦੀਆਂ ਨੇ, ਜਿਹਨਾਂ 'ਚ ਵੱਡਿਆਂ ਦੇ ਵਿੱਚ ਰੈੱਡ ਕਰਾਸ, ਸਰੀ ਫੂਡ ਬੈਂਕ ਵਗੈਰਾ, ਇਹ ਸਾਰੇ ਆਉਂਦੇ ਨੇ। ਸੋ ਉਹਦੇ ਵਿੱਚ ਮੈਂ ਤਾਂ ਜਿੱਦਾਂ ਸਾਡੇ ਬਿਜ਼ਨਸ ਅਦਾਰੇ ਹੋਰ ਵੀ ਨੇ, ਮੈਂ ਤਾਂ ਉਹਨਾਂ ਨੂੰ ਕਹਿੰਦਾ ਹੁੰਦਾ ਵੀ ਬਾਬੇ ਨਾਨਕ ਵਾਲੀ ਬਿਜ਼ਨਸ ਦੇ ਉੱਤੇ ਵੀ ਥਿਊਰੀ ਲਾਗੂ ਕਰੋ, 10% ਬਿਜ਼ਨਸ ਵਾਲੇ ਕਮਾਈ 'ਚੋਂ ਵੀ ਦਿਓ ਕਿਸੇ ਨੂੰ, ਅਤੇ ਨਾਲ ਨਾਲ ਸ਼ਰੀ ਇੱਕ ਇੱਥੇ ਹੀ ਮੈਂ ਸਾਂਝ ਜ਼ਰੂਰ ਪਾਊਂਗਾ, ਜਿਹੜਾ ਭੱਲੇ ਦਾ ਕੰਮ ਉਹ ਸਿਰਫ ਪੈਸੇ ਨਾਲ ਨਹੀਂ ਹੁੰਦਾ, ਟਾਈਮ ਦੇ ਕੇ ਵੀ ਕੀਤਾ ਜਾ ਸਕਦਾ ਰਾਈਟ। ਅਤੇ ਇਹ ਸਭ ਕੁਛ ਕਰਨ ਨੂੰ ਤੁਹਾਡੇ ਕੋਲ ਇੱਕ ਮੁਹੱਬਤੀ ਦਿਲ ਹੋਣਾ ਚਾਹੀਦਾ, ਜੇ ਤੁਹਾਡੇ ਕੋਲ ਜੇ ਕਿਸੇ ਦਾ ਦੁੱਖ ਦੇਖ ਕੇ ਤੁਹਾਡੇ ਅੱਖ 'ਚੋਂ ਹੰਝੂ ਨਹੀਂ ਆਇਆ ਤਾਂ ਫਿਰ ਮਤਲਬ ਮਾੜੀ ਗੱਲ ਹੈ, ਮਾੜੀ ਗੱਲ ਹੈ। ਸੋ ਮੇਰੀ ਇੱਥੇ ਮੈਂ ਆਮ ਸੋ ਹੈਪੀ ਵੀ ਮੈਂ ਜੇ ਸਮਾਜ 'ਚ ਰਹਿ ਰਿਹਾ, ਤੁਸ਼ ਜਿਹਾ ਬੰਦਾ, ਪਰ ਮੈਂ ਜਿੱਧਰ ਪਾਸੇ ਜਾਂਦਾ ਮੈਨੂੰ ਲੋਕ ਬੜੇ ਮੁਹੱਬਤ ਨਾਲ ਮਿਲਦੇ ਨੇ, ਗਿਣਦੇ ਨੇ, ਔਰ ਦੇ ਪ੍ਰਾਊਡ ਪੇ ਅਸੀਂ ਉਹਨਾਂ ਦੇ ਹਾਂ, ਤਾਂ ਆਈ ਪ੍ਰਾਊਡ ਪੇ ਉਹ ਮੇਰੇ ਨੇ। ਫਿਰ ਆਪਣੀ ਫਿਲਪੀਨ ਦੀ ਗੱਲ ਆ, ਉੱਥੇ ਆਪਣੇ 500 ਬੱਚੇ ਪੜ੍ਹਦੇ ਨੇ, ਆਪਾਂ ਉਹਨਾਂ ਦਾ ਟੇਕ ਕੇਅਰ ਕਰਦੇ ਹਾਂ। ਨੇਪਾਲ ਦੀ ਗੱਲ ਆ, ਪਾਕਿਸਤਾਨ 'ਚ ਮੈਡੀਕਲ ਕੈਂਪ ਚੱਲਦੇ ਆ, ਅਤੇ ਪੰਜਾਬ ਆਪਣੇ 'ਚ ਤਾਂ ਕਈ ਕੁਛ ਹੀ ਹੁੰਦਾ, ਲੜਕੀਆਂ ਦੀਆਂ ਸ਼ਾਦੀਆਂ ਨੇ, ਮੈਡੀਕਲ ਕੈਂਪਸ ਨੇ, ਇਹ ਸਾਰਾ ਕੁਛ ਐਂਡ 'ਤੇ ਮਨ ਦੇ ਸਕੂਨ ਲਈ ਹੈ। ਮੇਰੀ ਕਮਾਈ ਜਾਂ ਮੇਰੀ ਕਾਮਯਾਬ ਜ਼ਿੰਦਗੀ ਇਕੱਲੀ ਕੀ ਹੋਈ ਜੇ ਮੈਂ ਸਮਾਜ ਨੂੰ ਕੁਛ ਵਾਪਸ ਨਾ ਦਿੱਤਾ। ਜੀ ਬਿਲਕੁਲ, ਕਿਉਂਕਿ ਸੁਖੀ ਬਾਟ ਜੀ, ਇੱਕ ਤੁਸੀਂ ਥਿਊਰੀ ਦੀ ਗੱਲ ਕਰ ਰਹੇ ਸੀ, ਇੱਕ ਥਿਊਰੀ ਹੋਰ ਵੀ ਹੁੰਦੀ ਹੈ ਜਿਹੜੀ ਮੈਨੂੰ ਲੱਗਦਾ ਅਸੀਂ ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਕਰਦੇ ਹਾਂ ਕਿ ਆਪਣੀ ਲਾਈਫ ਦੇ ਵਿੱਚ ਕੁਛ ਇਹੋ ਜਿਹਾ ਕਰਕੇ ਜਾਈਏ ਵੀ ਜਿੱਥੇ ਤੁਹਾਡੇ ਜਾਣ ਤੋਂ ਬਾਅਦ ਵੀ ਲੋਕ ਤੁਹਾਨੂੰ ਯਾਦ ਕਰਨ। ਸੋ ਹਰ ਕੋਈ ਅਸੀਂ ਇਹਨਾਂ ਚੀਜ਼ਾਂ ਦੇ ਉੱਤੇ ਕੰਮ ਵੀ ਕਰਦੇ ਅਤੇ ਜ਼ਿਹਨ ਦੇ ਵਿੱਚ ਸਾਡੇ ਹੁੰਦੀਆਂ ਵੀ ਮੇਰੀ ਲਿਸਟ ਵਿੱਚ ਇਹ ਚੀਜ਼ਾਂ ਸ਼ਾਮਿਲ ਹੈ ਵੀ ਮੈਂ ਇਹ ਕਰਕੇ ਜਾਵਾਂਗੀ ਤਾਂ ਲੋਕ ਮੈਨੂੰ ਹਮੇਸ਼ਾ ਯਾਦ ਕਰਨਗੇ। ਕਦੇ ਤੁਸੀਂ ਵੀ ਇਸ ਬਾਰੇ ਕੁਛ ਸੋਚਿਆ, ਤੁਹਾਡਾ ਵੀ ਕੋਈ ਇੱਦਾਂ ਦੇ ਲੱਗਦੇ ਆ ਵੀ ਇਹ ਪੁਆਇੰਟ ਮੇਰੇ ਹੈਗੇ ਨੇ ਵੀ ਜਿਹੜੇ ਮੈਂ ਵਾਕਈ ਕਰਨਾ ਚਾਹੁੰਦਾ ਹੈਗਾ ਜਿਹਦੇ 'ਤੇ ਲੋਕ ਮੈਨੂੰ, ਮੈਂ ਕਿਤੇ ਵੀ ਹੋਵਾਂ ਤਾਂ ਮੈਨੂੰ ਯਾਦ ਕਰਾਂ? ਹਾਂ ਬਿਲਕੁਲ ਜੀ, ਮੇਰੀ ਵੈਸੇ ਨਾ ਇੱਕ ਤਾਂ ਮੇਰੀ ਮੁਹੱਬਤ ਜਿਹੜੀ ਹੈ ਨਾ, ਮੰਨਿਓ ਤੁਸੀਂ ਮੈਂ ਬਾਹਲੀ ਵਾਰੀ ਲੋਕ ਮੇਰੇ ਨਾਲ ਉਹ ਇੰਨੇ ਐਸੋਸੀਏਟ ਵੀ ਨਹੀਂ ਹੈ, ਪਰ ਉਹ ਅਕਸਰ ਸੋਸ਼ਲ ਮੀਡੀਆ 'ਤੇ ਜਾਂ ਕਿਤੇ ਮੈਂ ਇੰਡੀਆ ਗਿਆ, ਕਿਤੇ ਸਟੇਜ 'ਤੇ ਬੋਲਿਆ, ਉਹ ਮੈਨੂੰ ਇਹ ਕਹਿੰਦੇ ਵਟਸਐਪ ਲਫ਼ਜ਼ ਪਤਾ ਨਹੀਂ ਤੁਸੀਂ ਕਿੱਥੋਂ ਲੈ ਕੇ ਆਉਂਦੇ ਰਾਈਟ। ਉਹ ਮੈਂ ਉਹਨਾਂ ਨੂੰ ਇਹ ਕਹਿੰਦਾ ਨਾ ਵੀ ਮੇਰਾ ਜੋ ਸਭ ਤੋਂ ਜਿਹੜਾ ਵੱਡਾ ਮਨੋਰਥ ਹੈ ਉਹ ਹੈ ਮੁਹੱਬਤ ਵੰਡਣਾ ਰਾਈਟ। ਮੈਂ ਕਿਤੇ ਜਾਵਾਂ, ਮੈਨੂੰ ਕਿਸੇ ਧਰਮ ਨਾਲ ਨਹੀਂ, ਮੈਨੂੰ ਕਿਸੇ ਰੰਗ ਨਾਲ ਨਹੀਂ, ਮੈਨੂੰ ਕਿਸੇ ਜਵਾਨ ਨਾਲ ਕੋਈ ਫਰਕ ਨਹੀਂ, ਮੈਂ ਅਨਕੰਡੀਸ਼ਨਲੀ ਆਪਣੀ ਮੁਹੱਬਤ ਜਿਹੜੀ ਹੈ ਉਹਨੂੰ ਮੈਂ ਡਿਸਟ੍ਰੀਬਿਊਟ ਕਰੀ ਜਾਵਾਂ,
ਤੇ ਮੈਂ ਬਹੁਤ ਖੁਸ਼ ਰਹਿਣਾ ਇਹਦੇ ਨਾਲ। ਦੈਟਸ ਮਾਈ ਬੈਸਟ ਹੌਬੀ ਕਹਿ ਲਓ, ਮੈਂ ਇਹ ਸਭ ਤੋਂ ਜ਼ਿਆਦਾ ਕਰਨਾ ਚਾਹੁੰਦਾ ਹਾਂ। ਹਾਂ, ਬਾਕੀ ਜਿਹੜੀਆਂ ਸਪੋਰਟਸ ਨੇ ਉਹ ਤਾਂ ਚੱਲਦਾ ਹੀ ਰਹੇਗਾ। ਹਾਂਜੀ ਬਿਲਕੁਲ। ਸੁਖੀ ਬਾੜ ਜੀ, ਹੁਣ ਕਰਦੇ ਹਾਂ ਅਸੀਂ ਜਿਵੇਂ 43ਵੀਂ ਐਨੀਵਰਸਰੀ ਹੈ, ਹਰ ਸਾਲ ਨਾ ਲੋਕਾਂ ਨੂੰ ਇਹ ਪਤਾ ਹੁੰਦਾ ਵੀ ਜਦੋਂ ਸੁਖੀ ਬਾੜ ਦੀ ਐਨੀਵਰਸਰੀ ਆਣੀ ਨਾ ਸੁਖੀ ਬਾੜ ਮੋਟਰਸ ਦੀ, ਤਾਂ ਉਹਨਾਂ ਨੇ ਕਈ ਤਰ੍ਹਾਂ ਦੇ ਇਨਾਮ ਵੀ ਜਿਹੜੇ ਰੱਖੇ ਹੋਣਗੇ। ਹਾਂਜੀ, ਹੁਣ ਸਾਨੂੰ ਦੱਸੋ ਵੀ ਜਦੋਂ ਹੁਣ 2022 ਤੱਕ ਚੜ੍ਹਿਆ ਹੀ ਚੜ੍ਹਿਆ, ਹੁਣ ਜਦੋਂ ਸ਼ੁਰੂਆਤ ਹੋਈ ਹੈ ਫਰਵਰੀ ਦੇ ਵਿੱਚ ਅਸੀਂ ਐਂਟਰ ਕੀਤੇ ਹਾਂ, ਤਾਂ ਜਦੋਂ ਸੁਖੀ ਬਾੜ ਮੋਟਰਸ ਦੇ ਲੋਕਾਂ ਨੇ ਇਹਨਾਂ ਦਿਨਾਂ ਚ ਆਉਣਾ, ਤੁਹਾਡੀ ਐਨੀਵਰਸਰੀ ਤੁਹਾਨੂੰ ਵਿਸ਼ ਕਰਨ ਵੀ ਕਈ ਲੋਕ ਆ ਹੀ ਰਹੇ ਹੋਣੇ, ਤਾਂ ਉਹਨਾਂ ਵਾਸਤੇ ਕੀ ਤੁਹਾਡੇ ਕੋਲ ਇਨਾਮ ਇਸ ਵਾਰ ਹੈਗਾ, ਕੀ ਸਾਰਾ ਪਲਾਨ ਕੀਤਾ ਹੋਇਆ? ਇੱਕ ਤਾਂ ਜੀ ਇਹ ਜਿਹੜਾ 43rd ਐਨੀਵਰਸਰੀ ਆ, ਮੰਥ ਆਫ ਫੈਬਰੀ ਸਾਰਾ ਮਹੀਨਾ ਆਪਾਂ ਸੈਲੀਬ੍ਰੇਟ ਕਰਾਂਗੇ ਜੀ। ਹਰੇਕ ਵੀਕਐਂਡ 'ਤੇ ਵੱਖਰੇ ਵੱਖਰੇ ਮੀਡੀਆ ਅਦਾਰੇ, ਟੀਵੀ ਸਟੇਸ਼ਨ, ਰੇਡੀਓ ਸਟੇਸ਼ਨ ਇੱਥੇ ਹੋਣਗੇ, ਔਰ ਸਾਰਾ ਮਹੀਨਾ ਕੜਾਈ ਚੜ੍ਹਾਈ ਵਾਲੀ ਗੱਲ, ਵਧੀਆ ਪਕਵਾਨ ਬਣਨਗੇ। ਇਟਸ ਟਾਈਮ ਟੂ ਸੈਲੀਬ੍ਰੇਟ। ਮੇਰੇ ਲਈ ਇਹ ਸ਼ਰੀ 43 ਸਾਲ ਇੱਕ ਬਿਜ਼ਨਸ 'ਚ ਟਿਕ ਕੇ, ਬਿਲਕੁਲ, ਔਰ ਫਰੇਜ਼ਰ ਹਾਈਵੇ 'ਤੇ ਟਿਕ ਕੇ, ਔਰ ਸਰੀ ਦੇ ਵਿੱਚ ਇੱਦਾਂ ਦੇ ਫਿਰ ਦੌੜੇ ਫਿਰਦੇ ਆ, ਦੌੜ ਕੇ ਇੱਧਰ ਦੌੜ ਕੇ, ਮੇਰੇ ਲਈ ਇਟਸ ਵੈਰੀ ਸਪੈਸ਼ਲ ਐਂਡ ਆਈ ਵਾਂਟ ਟੂ ਇੰਜੋਏ ਇਟ। ਮੈਂ ਹਰ ਬੇਸ਼ੱਕ ਕਿੰਨਾ ਬਿਜ਼ੀ ਮੈਂ ਹਾਂ, ਮੰਥ ਫੈਬਰੀ ਗਰੰਟੀ ਹਰ ਆਏ ਕਸਟਮਰ ਨੂੰ ਮੈਂ ਖੁਦ ਮਿਲਣਾ, ਮੈਂ ਅਪਰੀਸ਼ੀਏਟ ਕਰਨਾ ਚਾਹੁੰਦਾ। ਨਾਲ ਦੀ ਨਾਲ ਅਸੀਂ ਬਹੁਤ ਹੀ ਅੱਬਲ ਦਰਜੇ ਦੀ ਗਿਫਟਸ ਬਣਾਏ ਨੇ, ਟੀ ਸ਼ਰਟਸ ਬਣਾਈਆਂ ਨੇ, ਬਹੁਤ ਕੁਛ ਬਣਾਇਆ, ਕਿਉਂ ਇਟਸ ਟਾਈਮ ਟੂ ਸੈਲੀਬ੍ਰੇਟ। ਜਦੋਂ ਵੀ ਤੁਸੀਂ ਆਓ, ਬਿਜ਼ਨਸ ਸਾਨਾ ਕਰੋ ਜਾਂ ਨਾ ਕਰੋ, ਵੈਸੇ ਕੋਲ ਦੀ ਲੰਘ ਰਹੇ ਹੋ ਤੁਸੀਂ, ਸਟੋਪ ਕਰੋ, ਸਾਡੇ ਨਾਲ ਸਾਂਝ ਪਾਓ, ਆਪਣਾ ਗਿਫਟ ਵੀ ਲੈ ਕੇ ਜਾਓ। ਅਤੇ ਇੱਕ ਜਿਹੜਾ ਆਪਣੇ ਚੱਲ ਹੁਣ ਸਾਰਾ ਮਹੀਨਾ ਚੱਲੇਗਾ, ਇਹ 43 ਸਾਲ ਅਤੇ $4300, ਜਿਹਦਾ ਮਤਲਬ 4300 ਦੇ ਨੋਟ, ਕੋਈ ਕੰਡੀਸ਼ਨ ਨਹੀਂ, ਕੈਸ਼, ਕੋਈ ਕੰਡੀਸ਼ਨ ਅਟੈਚ ਨਹੀਂ, ਕੋਈ ਸਾਤੋਂ ਜੀ ਤੁਸੀਂ ਟੈਸਟ ਡਰਾਈਵ ਵੀ ਕਰਿਓ ਗੱਡੀ, ਸਾਤੋਂ ਗੱਡੀ ਦੀ ਸਰਵਿਸ ਹੀ ਕਰਾਓ, ਸਾਤੋਂ ਗੱਡੀ ਲਓਗੇ ਤਾਂ ਹੀ ਜਿੱਤ ਸਕਦੇ ਹੋ, ਨਾ ਭਾਈ। ਜਿਹੜਾ ਮੇਰਾ ਵੈਸੇ ਪ੍ਰੀਵੀਅਸ ਵੀ ਲਿਆ, ਮੈਂ ਬੜਾ 14 ਮੈਂ ਗੱਡੀਆਂ ਇਨਾਮ ਚ ਕੱਢ ਚੁੱਕਾ ਬ੍ਰਾਂਡ ਨੇ। ਹਰੇਕ ਸਾਲ ਕੁਛ ਨਾ ਕੁਛ ਨਵਾਂ ਹੁੰਦਾ ਰਹਿੰਦਾ, ਵਿਸਾਖੀ ਤੇ ਕਾਫੀ ਕੁਛ ਕਰੀਦਾ। ਸੋ ਉਹ ਜਿਹੜਾ ਜਦੋਂ ਵੀ ਕਦੀ ਕੀਤਾ ਉਹਦੇ ਨਾਲ, ਜਾਂ ਇਹ ਕਹਿ ਲਓ ਵੀ ਲਾਈਫ ਦੇ ਵਿੱਚ ਲਾਈਫ ਇੰਨੀ ਵਧੀਆ ਨਹੀਂ ਹੋ ਸਕਦੀ ਜਿੰਨਾ ਕੰਡੀਸ਼ਨ ਅਟੈਚ ਹੋਵੇ। ਜੇ ਇਨਾਮ ਵੀ ਦੇਣਾ ਨਾ, ਸੱਚੇ ਦਿਲੋਂ ਖੁਸ਼ ਹੋ ਕੇ ਦਿਓ, ਜਿੰਨਾ ਕੰਡੀਸ਼ਨ ਕੋਈ ਨਹੀਂ। ਹਾਂ, ਉਹਨੂੰ ਤੁਸੀਂ ਆਓ, ਖਾਓ, ਪੀਓ, ਇਨਾਮ ਦੁਗਾ ਵੀ ਲਓ, ਨਾਲ ਦੀ ਨਾਲ ਪਰਚੀ ਇੱਕ ਭਰੋ, ਪਰਚੀ ਤੁਸੀਂ ਆ ਕੇ ਭਰ ਸਕਦੇ ਹੋ, ਪਰਚੀ ਤੁਸੀਂ ਸਾਡੇ ਡਰਾਈਵ ਥਰੂ ਭਰ ਸਕਦੇ ਹੋ, ਅਤੇ ਪਰਚੀ sukhibaatmotor.com 'ਤੇ ਜਾ ਕੇ ਭਰ ਸਕਦੇ ਹੋ, ਆਉਣ ਦੀ ਵੀ ਲੋੜ ਨਹੀਂ ਜੀ। ਸੋ ਉਹਦੇ ਨਾਲ ਅਸੀਂ ਚਾਹਾਂਗੇ ਕਿ ਵੱਧ ਤੋਂ ਵੱਧ ਪਾਰਟੀਸਪੇਟ ਕੀਤਾ ਜਾਵੇ, ਤੇ ਹਾਂ ਇੱਕੋ ਉਹਦੇ ਵਿੱਚ ਹੈ, ਬਾਈ ਲਾ ਯੂ ਮਸਟ ਬੀ 19 ਈਅਰ ਓਲਡ, ਓਕੇ, ਮਸਟ ਬੀ 19 ਈਅਰ ਓਲਡ, ਓਕੇ, ਯਾ। ਸੋ ਇਹਨਾਂ ਇਹਦੀ ਇੱਕੋ ਚੀਜ਼ ਹੈ ਇਹਦੀ। ਹਾਂਜੀ ਜੀ। ਸੋ ਇਹਨਾਂ ਦੇ ਨਾਲ ਜਿਨ੍ਹਾਂ ਨੇ ਗੱਡੀਆਂ ਖਰੀਦੀਆਂ ਉਹਨਾਂ ਨੂੰ ਵੀ ਕਾਫੀ ਬੈਨੀਫਿਟ ਹੋਣ ਜਾ ਰਿਹਾ ਤੁਹਾਡੇ ਤੋਂ? ਹਾਂਜੀ, ਬੈਨੀਫਿਟ ਦੀ ਤਾਂ ਮੈਂ ਗੱਲ ਦੱਸਾਂਗਾ ਜੀ, ਜੇ ਤੁਸੀਂ ਮਤਲਬ ਅੱਜ ਟੈਕਨੋਲੋਜੀ ਦੇ ਅਸੀਂ ਜੁਗਦੇ ਹਾਂ, ਮੇਰੀ ਸਾਰੀ ਟੀਮ ਅੱਜ ਦੀ ਟੈਕਨੋਲੋਜੀ ਦੀ ਹੈ, ਜਾਓ sukhibaatmotor.com 'ਤੇ, ਹਰ ਗੱਡੀ ਦੇ 14 ਵੀਡੀਓ ਕਲਿਪਸ, ਨਾਟ 1 or 2, ਨਾਟ ਜਸਟ ਪਿਕਚਰ, ਤੁਸੀਂ ਗੱਡੀ ਇੱਥੇ ਨੇੜੇ ਆ ਕੇ ਵੀ ਉਨੀ ਵਧੀਆ ਨਹੀਂ ਦੇਖ ਸਕਦੇ ਜਿੰਨੀ ਘਰ ਬੈਠੇ ਦੇਖ ਸਕਦੇ। ਫਿਰ ਉਹਦੀ ਪ੍ਰਾਈਸ ਉੱਥੇ ਆ, ਫਿਰ ਤੁਸੀਂ ਫਾਈਨੈਂਸ ਲੈਣੀ ਹੈ, ਉਹ ਬਟਨ ਦੱਬੋ, ਉਹ ਸਿਸਟਮ ਸਾਡਾ ਤੁਹਾਨੂੰ ਦੱਸ ਦੇਗਾ ਵੀ ਇਹਦੀ ਇੰਨੀ ਪੇਮੈਂਟ ਹੈ। ਫਿਰ ਤੁਹਾਡੇ ਕੋਲ ਟ੍ਰੇਡ ਇਨ ਨੇ, ਉਹਦੀ ਇਨਫੋਰਮੇਸ਼ਨ ਪਾਓ, ਸਾਡਾ ਸਿਸਟਮ ਤੁਹਾਨੂੰ ਘਰ ਬੈਠਿਆਂ ਦੱਸ ਦਾਂਗੇ ਤੁਹਾਡੀ ਕਾਰ ਦੀ ਵੈਲਿਊ ਕਿੰਨੀ ਹੈ। ਐਂਡ ਤੇ ਤੁਸੀਂ ਘਰੇ ਡੀਲ ਬਣਾ ਲਓ, ਓਕੇ, ਤੇ ਫੋਨ ਕਰ ਦਿਓ, ਅਸੀਂ ਗੱਡੀ ਘਰ ਡਿਲੀਵਰ ਕਰ ਦਿਆਂਗੇ। ਦੈਟਸ ਵੈਰੀ ਗੁੱਡ। ਸੁਖੀ ਬਾਜ ਜੀ, ਵਾਕਈ ਇਹ ਜਿਹੜੀ ਚੀਜ਼ ਹੈ ਬਹੁਤ ਇੰਪੋਰਟੈਂਟ ਹੈ। ਇੱਕ ਵਾਰੀ ਫਿਰ ਤੋਂ ਸਾਡੀ ਟੀਮ ਦੇ ਵੱਲੋਂ ਤੁਹਾਨੂੰ ਇਸ 43 ਐਨੀਵਰਸਰੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸ਼ੈਰੀ ਜੀ, ਮੈਂ ਚੈਨਲ ਪੰਜਾਬੀ ਦਾ ਸਦਾ ਇਸ ਤੁਸੀਂ ਸਾਡੇ ਨਾਲ ਰਹਿੰਦੇ ਹੋ, ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਮੈਂ ਜੋ ਵੀ ਹਾਂ ਦਰਸ਼ਕਾਂ ਦੇ ਸਿਰ 'ਤੇ ਹਾਂ, ਕੋਸ਼ਿਸ਼ ਰਹੇਗੀ, ਕੁਛ ਅਣਤਾਈਆਂ ਵੀ ਹੋਣਗੀਆਂ ਨੈਚੁਰਲੀ ਆ, ਕੋਸ਼ਿਸ਼ ਰਹੇਗੀ ਵੀ ਉਹਨਾਂ ਨੂੰ ਵੀ ਅਸੀਂ ਪੂਰ ਕਰੀਏ, ਅਤੇ ਐਂਡ 'ਤੇ ਤਾਂ ਉਹੀ ਆਪਣਾ ਜਿਹੜਾ ਇੱਕ ਵੱਡਾ ਨਾਰਾ ਹੁੰਦਾ ਵੀ ਜ਼ਿੰਦਗੀ ਜ਼ਿੰਦਾਬਾਦ। ਥੈਂਕ ਯੂ ਵੈਰੀ ਮਚ।
ਸੋ ਸੁਖੀ ਬਾੜ ਜੀ ਜੁੜੇ ਹੋਏ ਸੀ ਯਕੀਨਨ ਅਸੀਂ ਸਮੇਂ-ਸਮੇਂ ਦੇ ਉੱਤੇ ਸੁਖੀ ਬਾੜ ਜੀ ਨਾਲ ਬਹੁਤ ਸਾਰੀਆਂ ਗੱਲਾਂ ਕਰਦੇ ਰਹਿੰਦੇ ਜਿਨ੍ਹਾਂ ਦੇ ਵਿੱਚ ਪਿਆਰ ਮੁਹੱਬਤ ਇਹ ਲਫ਼ਜ਼ਾਂ ਦੇ ਥਰੂ ਜਿਹੜਾ ਬਹੁਤ ਅੱਛਾ ਲੱਗਦਾ ਹੈ ਜ਼ਾਹਿਰ ਜੀ ਗੱਲ ਹੈ ਅੱਜ ਵੀ ਜਦੋਂ 43ਵੀਂ ਐਨੀਵਰਸਰੀ ਤੇ ਉਹਨਾਂ ਦੀ ਇੰਟਰਵਿਊ ਕਰਨ ਪਹੁੰਚੇ ਤਾਂ ਇਹੀ ਚੀਜ਼ਾਂ ਅੱਜ ਫਿਰ ਸਾਨੂੰ ਮਿਲਣ ਨੂੰ ਸੁਣਨ ਨੂੰ ਜਿਹੜੀਆਂ ਮਿਲੀਆਂ ਨੇ ਜਿਹੜੇ ਕਿ ਕਿਸੇ ਵੀ ਇਨਸਾਨ ਨੂੰ ਮੋਟੀਵੇਟ ਕਰਦੀਆਂ ਨੇ ਇੱਕ ਪੋਜ਼ਿਟਿਵਿਟੀ ਦਿੰਦੀਆਂ ਨੇ ਸੋ ਤੁਸੀਂ ਵੀ ਸਾਰੇ ਜ਼ਰੂਰ ਸੁਖੀ ਬਾੜ ਮੋਟਰਸ ਨਾਲ ਜੁੜੋ ਤੇ ਇਹਨਾਂ ਦਿਨਾਂ ਦੇ ਵਿੱਚ ਤੁਹਾਡੇ ਲਈ ਨੋ ਡਾਊਟ ਇਨਾਮ ਵੀ ਹੈਗੇ ਨੇ 4300 ਜਿਹੜੇ ਡਾਲਰ ਹੈ ਉਹ ਕੈਸ਼ ਇਨਾਮ ਹੈ ਵਿਜ਼ਿਟ ਕਰੋ ਜ਼ਰੂਰ ਹੋ ਸਕਦਾ ਇਸ ਇਨਾਮ ਦੇ ਹੱਕਦਾਰ ਤੁਸੀਂ ਹੋਵੋ ਇਜਾਜ਼ਤ ਦਿਓ ਜੀ ਸਤਿ ਸ਼੍ਰੀ ਅਕਾਲ ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।